नीति वचन को होता प्रोवर्ब एक अध्याय उदी अठ ते नौ आयत उदे नाल ही फिर पढ़ांगे नीति वचन उनती अध्याय उदी पंद्रह आयत। हे मेरे पुत्र तू अपने प्यो दा उपदेश सुन अते अपनी मां दी तलीम नू ना छड्डी क्यों जो ओ तेरे सिर लई ਸ਼ਿੰਗਾਰਨ ਵਾਲਾ ਸਿਰਾ ਅਤੇ ਤੇਰੇ ਗਲ ਦੇ ਲਈ ਕੈਂਠਾ ਹੋਣਗੀਆਂ। ਹਾਲੇਲੂਇਆ ਹਾਲੇਲੂਇਆ 29 ਦੀ 15 ਵੀ ਪੜ੍ਹਦੇ ਹਾਂ। ਛੜੀ ਔਰ ਡਾਂਟ ਸੇ ਬੁੱਧੀ ਪ੍ਰਾਪਤ ਹੋਤੀ ਹੈ। ਹਾਲੇਲੂਇਆ ਹਾਲੇਲੂਇਆ ਛੜੀ ਤੇ ਡਾਂਟ ਦੇ ਨਾਲ ਕੀ ਹੁੰਦੀ ਹੈ ਜੀ? ਬੁੱਧੀ ਪ੍ਰਾਪਤ। ਛੜੀ ਤੇ ਡਾਂਟ ਦੇ ਨਾਲ ਬੁੱਧੀ ਪ੍ਰਾਪਤ ਹੁੰਦੀ। ਅਗਲੀ ਲਾਈਨ ਵੀ ਪੜ੍ਹ ਦਿੰਦੇ ਹਾਂ। जिन्हू छड़ी दे नाल सुधारिया नहीं जाता ते जिन्हू डांट नहीं पैंदी उहदे बारे वचन दसदा वी उह अपनी मां दे लई एक शर्म दा कारण बनदा। कोई ना कोई ना की बनदा है जी? जिन्हू छड़ी दे नाल सुधारिया नहीं जाता ते जिन्हू डांट नहीं पैंदी ओ अपनी मां दे लई शर्म दा की बनदा जी? कारण बनदा। डाकू सुल्तान दा नाम किन्ने लोकां ने सुनिया? सुल्तान नाम दा एक डाकू होया उहनूं फांसी दी सजा दित्ती गई और उहदी आखरी तमन्ना पुछी गई कहिंदा जदों फांसी ते मैनूं लटकाया जावे ते मेरी मां नूं मेरे सामने खड़िया करना। की करना जी? जदों मैनु फांसी होवे तो मेरी मां नू मेरे सामने की करना तो उन्नी देर तक उन्हें मेरे सामने खड़िया रखना जिन्नी देर तक मेरी जान निकल ना जाए। तो फिर किसी ने पूछा भी ये कंडीशन तू कादे लई रखी भी क्यों आखिरी ख्वाहिश थी ना तो आखिरी ख्वाहिश नू पूरा करना भी उन्हां दा बनदा है तो मरण वाले की आखिरी ख्वाहिश पूरी करनी बनती है। ते उन्हें पूछा फिर उन्हों भी ये ख्वाहिश जड़ी है तू क्यों रखी है तो कहना बचपन दे विच पहली बारी जब मैं चोरी की तो मेरी माँ ने मैंने शाबाश दी की किया भला शाबाश दी मैनू उन्हें मना नहीं किया मैनू रोकया रोकया नहीं तो मैनू उदों तो उहदी शाबाश ने दलेरी दी कि मैं चोरियां ते चोरियां करा चोरियां करते करते फिर मैं डाके मारने शुरू किए डाके मारते मारते फिर मैं कतल करने शुरू किए और अज यही वजह आ कि मैं फांसी के तख्ते के उत्ते लटकना आ। इस तो मैं बच सकता सी अज मैनू फांसी के तख्ते के उत्ते लटकन की लोड़ नहीं सी अज मैं एक धार्मिक बंदा भी हो सकता सी जे मेरी मां कोशिश कर दी ते मैं एक नेक संत भी बन सकता सी क्योंकि मेरी मां ने मेरे विच जो बीजना सी उहदा ही फल मेरे विच नज़र आउणा सी। सो अज असीं देखदे हां संसार जिहड़ा पाप दा एड्डा गुलाम हो गया आ जिहदे विच असीं देखदे हां कि वचन अनुसार जिहड़ी घराणे दी मेन जिम्मेवारी है वह एक औरत दे उत्ते हुंदी है और खास करके औरत दे रूप दे विच एक मां दे उत्ते हुंदी और इस आधुनिक युग दे विच इस सोशल मीडिया दे युग दे विच अज असीं देखदे हां वी मां दे कोल बच्चियां दे लई वक्त पहला मावां सिर सिरे उठदियां सीगियां ते नाल पए बच्चे दा मूंह देखदियां सी इहदे सी जी। हाँ जी अजकल उठदियां ते पहला इन्हों देखदियां क्यों जी कोई गलत हैगा तो दसियो माड़ा माड़ा नाल नाल अज उठदियां किन्हों देखदियां उठदे सार अखां भी पूरी तरह खुलियां नहीं हुंदियां ते देखिया किन्हों जांदा भला इन्हों वेखिया जांदा सब तो पहला काम इकलियां औरतां दा नहीं बंदियां दा भी है सब तो पहला किस ते नज़र पैंदी है इसे दे उत्ते नज़र पैंदी
और खुदा दे दास ने 2011 दे विच ए वचन दस्या सीगा कि दुनिया दे विच एक पाप कराउण दा जिहड़ा ना यंत्र आया की कराउण दा पाप कराउण दा एक यंत्र आया है और इस यंत्र दे द्वारा पाप बहुत वड्डे पैमाने दे उत्ते फैलूगा। ਉਦੋਂ ਅਜਿਹਾ ਜ਼ਿਆਦਾ ਵੀਡੀਓ ਦਾ ਜਾਂ ਵਟਸਐਪ ਦਾ ਅਜੇ ਜ਼ਿਆਦਾ ਟਰੈਂਡ ਚੱਲਿਆ ਨਹੀਂ ਸੀ, ਪਰ ਉਹ ਪਹਿਲਾਂ ਹੀ ਸਾਵਧਾਨ ਕਰ ਗਏ ਸੀ ਕਿਉਂਕਿ ਆਪ ਇੰਜੀਨੀਅਰ ਸੀਗੇ, ਇਸ ਕਰਕੇ ਉਹਨੂੰ ਪਤਾ ਸੀਗਾ ਕਿ ਜਿਹੜੀ ਟੈਕਨੀਕ ਦਾ ਜੋ ਰੌਲਾ ਪੈ ਰਿਹਾ ਨਾ। ਉਦੋਂ ਤਾਂ ਕਹਿੰਦੇ ਸੀ ਨਾ ਵੀ ਜੇ ਲੋਕ ਉਦੋਂ ਦੱਸਦੇ ਸੀਗੇ ਵੀ ਫੋਨ ਆਉਣ ਵਾਲਾ ਜੀ, ਤੁਸੀਂ ਅਗਲੇ ਦਾ ਚਿਹਰਾ ਵੇਖ ਕੇ ਗੱਲਬਾਤ ਕਰ ਸਕੋਗੇ, ਅਤੇ ਕਈ ਹੱਸਦੇ ਹੁੰਦੇ ਸੀ ਵੀ ਇਹ ਕਿੱਦਾਂ ਹੋ ਸਕਦਾ ਵੀ ਇੱਕ ਬੰਦਾ ਅਮਰੀਕਾ ਬੈਠਾ ਤਾਰਾਂ ਦੇ ਵਿੱਚੋਂ ਦੀ ਕਿੱਦਾਂ ਬੰਦਾ ਆਊਗਾ, ਕੀ ਹੋਊਗਾ, ਕਿਹੜੀਆਂ ਕਿਰਨਾਂ ਹੋਣਗੀਆਂ ਜਿਹੜੀਆਂ ਅਗਲੇ ਦੀ ਸ਼ਕਲ ਨੂੰ ਦਿਖਾ ਦੇਣਗੀਆਂ। ਪਰ ਉਹ ਕਿਉਂਕਿ ਪੜ੍ਹੇ ਲਿਖੇ ਸੀਗੇ ਤਾਂ ਉਹਨਾਂ ਨੂੰ ਪਤਾ ਸੀਗਾ ਕਿ ਸਾਇੰਸ ਦੇ ਲਈ ਕੋਈ ਵੀ ਕੰਮ ਮੁਸ਼ਕਲ ਨਹੀਂ ਹੈ। ਜੇ ਤੀਸਰੇ ਆਕਾਸ਼ 'ਤੇ ਬੈਠਾ ਪਰਮੇਸ਼ੁਰ ਸਾਰਿਆਂ ਨੂੰ ਦੇਖ ਸਕਦਾ ਹੈ, ਇਕੱਲੀ ਇਕੱਲੀ ਸੂਰਤ ਨੂੰ ਵੇਖ ਸਕਦਾ ਆ, ਅਤੇ ਉਹਦਾ ਇਹ ਬਣਾਇਆ ਹੈ ਬੰਦਾ ਜਿਹੜਾ ਪਾਪ ਦੇ ਵਿੱਚ ਗੁਆਚਿਆ ਜ਼ਰੂਰ ਆ, ਪਰ ਇਹਦੇ ਅੰਦਰੋਂ ਉਹਨੇ ਬੁੱਧ ਨੂੰ ਖਤਮ ਕੀਤਾ ਨਹੀਂ। ਅਤੇ ਇਹ ਵੀ ਇਹ ਸਾਰੀਆਂ ਟੈਕਨੀਕਾਂ ਜਿਹੜੀਆਂ ਆ ਇਹਨਾਂ ਨੂੰ ਹਾਸਲ ਕਰਨਾ ਇਹਦੇ ਲਈ ਕੋਈ ਮੁਸ਼ਕਲ ਕੰਮ ਨਹੀਂ ਹੈ। ਸੋ ਇਹ ਕਰ ਜਾਵੇਗਾ, ਅਤੇ ਇੱਕ ਤਰ੍ਹਾਂ ਦੀ ਭਵਿੱਖਬਾਣੀ ਕਰਕੇ ਗਏ ਸੀ ਲੁਧਿਆਣੇ ਕਨਵੈਨਸ਼ਨ ਦੇ ਵਿੱਚ ਕਿ ਇਹ ਜਿਹੜਾ ਯੰਤਰ ਆ ਇਹ ਆਉਣ ਵਾਲੇ ਸਮੇਂ ਦੇ ਵਿੱਚ ਪਰਿਵਾਰਾਂ ਨੂੰ ਤੋੜੇਗਾ। ਕੀ ਕਰੂਗਾ ਇਹ ਆਉਣ ਵਾਲਾ ਯੰਤਰ ਜਿਹੜਾ ਕੀ ਕਰੂਗਾ, ਭਲਾ ਪਰਿਵਾਰਾਂ ਨੂੰ ਤੋੜੇਗਾ, ਪਰਿਵਾਰਾਂ ਦੇ ਵਿੱਚ ਝਗੜੇ ਦਾ ਬਹੁਤ ਵੱਡਾ ਕਾਰਨ ਬਣੂਗਾ ਔਰ ਰਿਸ਼ਤਿਆਂ ਨੂੰ ਖਤਮ ਕਰੂਗਾ। ਔਰ ਅੱਜ ਅਸੀਂ ਉਹ ਜਿਹੜੀਆਂ ਸਾਰੀਆਂ ਗੱਲਾਂ ਉਹਨਾਂ ਨੇ ਕੀਤੀਆਂ ਸੀ ਨਾ, ਉਸ ਇਕੱਲੀ ਇਕੱਲੀ ਗੱਲ ਨੂੰ ਅਸੀਂ ਆਪਣੀਆਂ ਅੱਖਾਂ ਦੇ ਨਾਲ ਦੇਖ ਰਹੇ ਹਾਂ। ਇਸੇ ਫੋਨ ਨੇ ਅੱਜ ਰਿਸ਼ਤੇ ਰਹਿਣ ਦਿੱਤੇ, ਆਹ ਤਾਂ ਤੁਹਾਡੀ ਮਜਬੂਰੀ ਆ ਵੀ ਮੈਂ ਬੋਲ ਰਿਹਾ ਤੇ ਤੁਸੀਂ ਇਹ ਨਹੀਂ ਤੁਹਾਡੇ ਹੱਥ ਦੇ ਵਿੱਚ ਤੁਹਾਡੀ ਨਜ਼ਰੇ ਤੇ ਨਹੀਂ ਗਿਆ, ਪਰ ਜੇ ਤੁਸੀਂ ਚਰਚਾ 'ਚ ਦੇਖੋਗੇ ਤਾਂ ਕਈ ਹੌਲੀ ਹੌਲੀ ਲੱਗੇ ਹੁੰਦੇ ਆ ਆਪਣਾ ਕੰਮ ਖਿੱਚਣ ਵਾਸਤੇ, ਯਾਨੀ ਕਿ ਰੱਬ ਦੀ ਇਬਾਦਤ ਦੇ ਵਿੱਚ ਆ ਕੇ ਵੀ ਬੰਦੇ ਦਾ ਧਿਆਨ ਕਿੱਥੇ ਹੁੰਦਾ, ਭਲਾ ਇਹਦੇ ਉੱਤੇ ਹੀ ਟਿਕਿਆ ਹੋਇਆ। ਸੋ ਇਹਦੇ 'ਚ ਕੋਈ ਦੋ ਰਾਏ ਨਹੀਂ ਕਿ ਖੁਦਾ ਦੇ ਦਾਤ ਨੇ ਅਗੰਮ ਪਰਮੇਸ਼ੁਰ ਦੇ ਉਸ ਅਗੰਮ ਗਿਆਨ ਦੇ ਵਚਨ ਨੂੰ ਧਿਆਨ 'ਚ ਰੱਖਦੇ ਹੋਏ ਇਸ ਚੀਜ਼ ਨੂੰ ਪਹਿਲਾਂ ਤੋਂ ਦੱਸ ਦਿੱਤਾ ਸੀ ਵੀ ਇਹਨੇ ਕੀ ਕੁਛ ਕਰਵਾਉਣਾ ਆ। ਅੱਜ ਪਰਿਵਾਰ ਨੂੰ ਇਹਨੇ ਇਕੱਠਿਆਂ ਰਹਿਣ ਦਿੱਤਾ, ਇੱਕ ਕਮਰੇ ਦੇ ਵਿੱਚ ਬੈਠਾ ਵੀ ਪਰਿਵਾਰ ਇਕੱਠਾ ਨਹੀਂ, ਧੀ ਵੱਖਰਾ ਲੈ ਕੇ ਬੈਠੀ ਹੈ, ਪੁੱਤ ਵੱਖਰਾ ਲੈ ਕੇ ਬੈਠਾ, ਮਾਂ ਵੱਖਰਾ ਲੈ ਕੇ ਬੈਠੀ ਹੈ, ਅਤੇ ਪਿਓ, ਅਤੇ ਸਾਰੇ ਕਿਹਦੇ ਵਿੱਚ ਮਸਤ ਹੈ ਭਲਾ, ਇਹਦੇ ਵਿੱਚ ਸਾਰਾ ਟੱਬਰ ਕੀ ਹੋਇਆ ਪਿਆ, ਅਤੇ ਅਸੀਂ ਆਪਣੀਆਂ ਅੱਖਾਂ ਦੇ ਨਾਲ ਇਹਨੂੰ ਵੇਖ ਰਹੇ ਹਾਂ। ਸੋ ਆਇਆ ਤਾਂ ਸੀਗਾ ਸਾਡੀ ਸਹੂਲਤ ਦੇ ਲਈ, ਪਰ ਹੌਲੀ ਹੌਲੀ ਪਰਿਵਾਰਾਂ ਦੀ ਬਰਬਾਦੀ ਦੀ ਇੱਕ ਬਹੁਤ ਵੱਡੀ ਵਜ੍ਹਾ ਬਣ ਗਿਆ। ਜਿੰਨੀਆਂ ਵੀ ਸਹੂਲਤਾਂ ਸੰਸਾਰ ਦੇ ਵਿੱਚ ਆਉਂਦੀਆਂ ਆ, ਜੇ ਉਹਨਾਂ ਦਾ ਸਹੀ ਉਪਯੋਗ ਕੀਤਾ ਜਾਵੇ ਤਾਂ ਫਿਰ ਉਹਦੇ ਵਰਗੀ ਰੀਸ ਕੋਈ ਨਹੀਂ। ਮੈਂ ਇਹ ਨਹੀਂ ਕਹਿੰਦਾ ਵੀ ਇਹ ਬੜੀ ਮਾੜੀ ਚੀਜ਼ ਆ, ਇਹਨੇ ਬਹੁਤ ਦੁਨੀਆਂ ਨੂੰ ਫਾਇਦਾ ਦਿੱਤਾ, ਔਰ ਮੇਰੇ ਖਿਆਲ ਦੇ ਨਾਲ ਟੈਕਨੀਕਾਂ ਵਿੱਚ ਜਾਈਏ ਤਾਂ ਸਭ ਤੋਂ ਵੱਧ ਫਾਇਦਾ ਇਹਨੇ ਦਿੱਤਾ ਹੈ। ਸਾਨੂੰ ਯਾਦ ਹੈ ਸਾਡੇ ਸਮਿਆਂ ਦੇ ਵਿੱਚ ਜਦੋਂ ਕਿਤੇ ਘਰਾਂ ਦੇ ਵਿੱਚ ਮੌਤ ਹੋ ਜਾਣੀ ਨਾ, ਅਤੇ ਉਹ ਕਈ ਯਾਰ ਦੋਸਤ ਹੁੰਦੇ ਸੀ ਜਿਹਨਾਂ ਨੂੰ ਰਿਸ਼ਤੇਦਾਰੀਆਂ ਦਾ ਪਤਾ ਸੀ ਇਹਨਾਂ ਦੀ ਕਿੱਥੇ ਕਿੱਥੇ ਰਿਸ਼ਤੇਦਾਰੀ ਆ, ਫਿਰ ਰਿਸ਼ਤੇਦਾਰਾਂ ਨੂੰ ਵੀ ਸਾਰਿਆਂ ਨੂੰ ਇਕੱਠੇ ਕਰਨਾ, ਇਕੱਲੇ ਇਕੱਲੇ ਦੀ ਡਿਊਟੀ ਲਾਉਣੀ, ਚੱਲ ਵੀ ਤੂੰ ਕਪੂਰਥਲੇ ਸਿੰਘ ਦੇ ਕੇ ਆ, ਤੂੰ ਫਗਵਾੜੇ ਸਿੰਘ ਦੇ ਕੇ ਆ, ਤੂੰ ਹੁਸ਼ਿਆਰਪੁਰ ਸਿੰਘ ਦੇ ਕੇ ਆ, ਅਤੇ ਕਿੱਡਾ ਵੱਡਾ ਮਤਲਬ ਇੱਕ ਗਰੁੱਪ ਤਿਆਰ ਕਰਨਾ ਪੈਂਦਾ ਸੀ ਇੱਕ ਸੁਨੇਹੇ ਨੂੰ ਪਹੁੰਚਾਉਣ ਦੇ ਲਈ ਵੀ ਫਲਾਣਾ ਬੰਦਾ ਮਰ ਗਿਆ। ਅਤੇ ਅੱਜ ਉਹ ਸੁਨੇਹਾ ਇੱਕ ਸੈਂਕਿੰਡ ਦੇ ਵਿੱਚ ਪੂਰੀ ਦੁਨੀਆਂ ਦੇ ਵਿੱਚ ਪਹੁੰਚ ਜਾਂਦਾ। ਸੋ ਇਹਦਾ ਮਤਲਬ ਇਹ ਹੈ ਵੀ ਅਸੀਂ ਇਹ ਨਹੀਂ ਕਹਿ ਸਕਦੇ ਵੀ ਇਹ ਬੜੀ ਪਾਪਮਈ ਚੀਜ਼ ਆ ਜਾਂ ਬੜੀ ਭੈੜੀ ਚੀਜ਼ ਆ ਜਾਂ ਬੜੀ ਮਾੜੀ ਚੀਜ਼ ਦੁਨੀਆਂ ਦੇ ਵਿੱਚ ਆਈ ਹੈ। ਇਹਨੇ ਬਹੁਤ ਫਾਇਦੇ ਦਿੱਤੇ, ਬਹੁਤ ਜ਼ਿਆਦਾ ਫਾਇਦੇ ਦਿੱਤੇ ਆ। ਅੱਗੇ ਘਰਾਂ ਵਿੱਚ ਵੀ ਫੋਨ ਹੁੰਦੇ ਸੀਗੇ, ਲੇਕਿਨ ਉਹ ਵੀ ਤਾਂ ਹੀ ਤੁਹਾਨੂੰ ਮੈਸੇਜ ਮਿਲੂਗਾ ਜੇ ਤੁਸੀਂ ਘਰ ਆਉਂਗੇ। ਹੁਣ ਕੋਈ ਵੀ ਪ੍ਰੋਬਲਮ ਆਉਂਦੀ ਹੈ ਬੰਦਾ ਫੱਟ ਮੈਸੇਜ ਕਰਕੇ ਦੱਸ ਦਿੰਦਾ ਵੀ ਘਰ ਪਹੁੰਚੋ ਜੀ, ਆਹ ਪ੍ਰੋਬਲਮ
आ गई। सो ये फायदे भी जिथे ये फायदे है उन्होंने फायदा लोगों ने घट तो ये नुकसान लोगों ने ज्यादा चुना। सो क्यों होंगे है इंसान पाप का गुलाम होने का करके एदा ध्यान पाप करन वाले ज्यादा लगता। गुलाम कहता भला पाप का है तो पाप का गुलाम होने का करके ध्यान किधर ज्यादा भला ज्यादा उन्होंने कमां वाली जाता है। तो असं दावा करते हैं भी परमेश्वर ने प्रभु यसु मसीह के लहू के द्वारा सानू पाप तो छुटकारा दवाया। कहते जी बोलो सन के द्वारा प्रभु यसु मसीह के लहू द्वारा परमेश्वर ने सानू पाप तो की करवाया छुटकारा करवाया। तो हुण तुसीं दसो भी असीं छुटकारा पाए हुए लोग हैगे हैं कि नहीं। परमेश्वर ने की कीता भला वचन तो असीं यही दावा करते हैं ना। इस करके तो कई आप जो कोरोना वायरस के दिनों में आप उस चीज़ उत्ते बड़ा वचन सीखिया सीगा अब जो मसीह यसु में है उन पर दंड की आ गया दंड की आ गया नहीं। इदां दीआं भरमाउण वालीआं जिहड़ियां वरसां फिर लोग सुना सुना के कलीसिया नूं ते उन्हां नूं असली मकसद तो भटका देंदे आ। वो कह देंदे आ कि जिन्हां ने हुण तौबा करके बपतिस्मा लै लिया हुण उन्हां उत्ते दंड दी आ गया। तो अगे लिखिया भी अर्थात उन पर जो परमेश्वर के वचन के अनुसार जिहड़े पवित्र आत्मा की गवाही के अनुसार जिहड़े वचन के अनुसार चलते उन्हां उत्ते दंड दी आ गया नेगी। जेडे वचन नू समझ के भी वचन दे अनुसार नहीं चलते उन्हां उत्ते दंड दी आग्या बनी रहे। सो वचन ते असी बड़े सुन ले लेकिन जे चले नहीं है वचन अनुसार ते दंड दी आग्या साडे उत्ते अज भी कायम है। सो दंड तो बचेगा उही जेड़ा जय पावेगा किहदे उत्ते उस पाप दे उत्ते जेड़ा साडे कोलों अपने काम करवाउंदा है वह पाप जिहड़ा साडे कोलों पाप दे काम करवाउंदा है। ते उस पाप दे कम्मां दे उत्ते जय पाउण दे लई परमेश्वर ने सानू ए वचन दा बीज ते पवित्र आत्मा बख्शिया। ते इस वचन दे बीज ते पवित्र आत्मा दी सहायता दे नाल जे असी मंगांगे परमेश्वर दे कोलों ते इहदी सहायता मंगांगे ते इह सानू पाप तो मुकम्मल तौर ते छुटकारा भी करा सकता है ते सानू उस हमेशा दी जिंदगी दे वारस भी बना सकता पर जे उन्नू मन्नांगे ते उहदे अनुसार चलांगे पर जे चलदे नहीं आ ते फिर असी भी बाकी दुनिया वर्गे आ। ते वचन च लिखिया परमेश्वर किसे दा पक्षपात करदा परमेश्वर किसे दा पक्षपात करदा नहीं है। ते असी वचन पढ़िया छड़ी और डांट से बुद्धि प्राप्त होती परंतु जो लड़का यूं ही छोड़ा जाता है वह अपनी माता के लिए लज्जा का कारण होता है। अज तुसी देखिया भी इस फोन ने मां का जिहड़ा ध्यान है वह 95% तो ज्यादा अपने वाल खिंचा है। किन्ना जी भला 95% ध्यान बच्चे दे नालों इन्हें अपने वाल खिंचा है 5% मां का ध्यान बच्चे वाल 95% ओदा ध्यान इस फोन दे उत्ते लगा हुंदा। जबकि जे अही कल्ले विचार करिए ना कदी ते जिन्ना समा असी सारे जने इहदे उत्ते वेस्ट करदे आ कोई दा फायदा हुंदा सानूं? हां जी कोई कहना हाथ खड़ा करके कवे भी आपां नूं टिकटॉक ते हासे मजाक जिहड़े चलदे आ भी ओदा आपां नूं कोई फायदा होया फेसबुक ते चलने वाले हासे मजाकों का सानू कोई फायदा होया इंस्टाग्राम ते चलने वाली चीज़ों का सानू कोई इन्होंने नुकसान जरूर किया। अगे की हुंदा सीगा माँ बाप कोशिश करते हुंदे सी औलाद जिहड़ी ना घरों बाहर ना जावे ये अपने लड़कियां दे लई हुंदा सी भी एक ते बुरी संगत च ना पै जावे माड़ी संगत दे लड़कियां तो बचाउण दे लई लड़कियां दे उत्ते लगाम रखी जांदी सी भी इह किते बाहर जाके बिगड़ ना जावे। ते कुड़ियां दा ते खास करके ज़्यादा ध्यान रखिया जांदा सीगा भी इह किते बाहर जाके किते बुरी संगत दे विच इहनां दा बेड़ा गर्क ना जावे। ते हुण ते एड्डा वड्डा खतरनाक कम हुण बाहर दी संगत नूं छड्डो हुण ते इहदी संगत तो न्याणे नूं बचाओ। हुण बाहरली संगत दा कोई ज़्यादा फिक्र करन दी लोड़ हुण ते इहदी संगत तो जे तुसीं अपने बच्चियां नूं बचा गए ते समझ लो तुसीं अपने मां बाप होण दा फर्ज पूरा कर गए।
ਜੇ ਤੁਸੀਂ ਇਹਦੀ ਸੰਗਤ ਤੋਂ ਬੱਚਿਆਂ ਦੀ ਰਾਖੀ ਨਾ ਕਰ ਸਕੇ, ਤੁਸੀਂ ਆਪ ਆਪਣੇ ਬੱਚਿਆਂ ਦੇ ਉਸੇ ਤਰ੍ਹਾਂ ਦੁਸ਼ਮਣ ਹੋ ਜਿਵੇਂ ਡਾਕੂ ਰੁਸਤਮ ਨੇ ਆਪਣੀ ਮਾਂ ਨੂੰ ਸਮਝਿਆ ਸੀ। ਔਰ ਇਸ ਫੋਨ ਨੇ ਏਡਾ ਘਰ ਦੇ ਵਿੱਚ ਬਖੇੜਾ ਖੜਾ ਕੀਤਾ ਹੋਇਆ, ਤੁਸੀਂ ਨਾਮ ਵੀ ਲੈ ਕੇ ਦਿਓ ਨਾ ਅਤੇ ਸਹੇਲੀਆਂ ਅਤੇ ਨਾਲ ਦੇ ਜਿਹੜੇ ਕਲਾਸਮੇਟ ਹੈਗੇ ਨਾ ਉਹ ਲੈ ਕੇ ਦੇ ਦਿੰਦੇ ਆ, ਚੋਰੀ ਦੇ ਨਾਲ ਵੀ ਬੱਸੇ ਵਿੱਚ ਹੀ ਰੱਖੀ ਅਤੇ ਇਹਨੂੰ ਸਾਇਲੈਂਟ 'ਤੇ ਲਾ ਕੇ ਰੱਖੀ ਤਾਂ ਕਿ ਤੇਰੇ ਘਰਦਿਆਂ ਨੂੰ ਵੀ ਪਤਾ ਨਾ ਲੱਗੇ ਅਤੇ ਬੱਚੇ ਰਾਤ ਨੂੰ ਜਦੋਂ ਮਾਂ ਪਿਓ ਸੌਂਦਾ ਅਤੇ ਉਦੋਂ ਖੋਲ੍ਹ ਲੈਂਦੇ ਆ। ਤੇ ਆਪਣੇ ਕੋਲ ਵੀ ਆਪਣੇ ਕਮਰੇ 'ਚ ਬੈਠਿਆਂ ਕੋਈ ਇੰਨਾ ਟਾਈਮ ਨਹੀਂ ਹੁੰਦਾ ਵੀ ਜਾ ਕੇ ਕਮਰੇ 'ਚ ਬੱਚੇ ਦੇ ਦੇਖ ਲਈਏ ਵੀ ਉਹ ਕੀ ਕਰਨ ਡਿਆ। ਅਤੇ ਖਾਸ ਕਰਕੇ ਜੇ ਇਸ ਕੰਟਰੀ 'ਚ ਅਸੀਂ ਵੱਸਦੇ ਹਾਂ ਜਿੱਥੇ ਅਸੀਂ ਰਹਿੰਦੇ ਹਾਂ, ਇੱਥੇ ਪਰਮੇਸ਼ੁਰ ਦੇ ਵਚਨ ਦੇ ਖਿਲਾਫ ਇੱਕ ਹੋਰ ਗੱਲ ਆ ਗਈ। ਔਰ ਇਹ ਯਾਦ ਰੱਖੋ, ਵਚਨ ਦੇ ਖਿਲਾਫ ਜਦੋਂ ਜਦੋਂ ਕੋਈ ਕਾਨੂੰਨ ਬਣਿਆ ਉਹਨੇ ਜਿਹੜੀ ਮਨੁੱਖਤਾ ਦਾ ਸਭ ਤੋਂ ਵੱਡਾ ਘਾਣ ਕੀਤਾ, ਸਭ ਤੋਂ ਵੱਡਾ, ਜਦੋਂ ਜਦੋਂ ਵਚਨ ਦੇ ਖਿਲਾਫ ਕੋਈ ਬਣਿਆ। ਵਚਨ ਕਹਿੰਦਾ ਛੜੀ ਦੇ ਨਾਲ ਤਾਲ, ਇਹਦਾ ਮਤਲਬ ਇਹ ਨਹੀਂ ਹੱਡੀਆਂ ਪਸਲੀਆਂ ਹੀ ਤੋੜ ਦੇਣੀਆਂ। ਜੇ ਅਸੀਂ ਇਸ ਕਰੂਰਤਾ ਦੇ ਵਿੱਚ ਜਾਵਾਂਗੇ ਤੇ ਅਸੀਂ ਮਾਂ ਬਾਪ ਦੇ ਫਰਜ਼ ਤੋਂ ਤਾਂ ਵੀ ਬਾਗੀ ਹੁੰਦੇ। ਸੋ ਕਿਸੇ ਨੇ ਬੜੀ ਵਧੀਆ ਗੱਲ ਕਹੀ ਹੈ, ਸ਼ਾਸਨ ਤੇ ਅਨੁਸ਼ਾਸਨ ਦੋ ਅਲੱਗ ਚੀਜ਼ਾਂ ਹੁੰਦੀਆਂ। ਸ਼ਾਸਨ ਕਰਨਾ ਮਾੜੀ ਗੱਲ ਆ, ਲੇਕਿਨ ਅਨੁਸ਼ਾਸਨ ਤੋਂ ਬਿਨਾਂ ਜ਼ਿੰਦਗੀ ਚੱਲਦੀ ਨਹੀਂ। ਜੇ ਅਸੀਂ ਬੱਚੇ 'ਤੇ ਸ਼ਾਸਨ ਕਰਾਂਗੇ ਫਿਰ ਕੀ ਹੈ ਭਲਾ, ਫਿਰ ਉਹ ਅਲੱਗ ਆ, ਫਿਰ ਅਸੀਂ ਡਿਕਟੇਟਰ ਹਾਂ। ਲੇਕਿਨ ਜੇ ਅਸੀਂ ਅਨੁਸ਼ਾਸਨ ਦੀ ਗੱਲ ਕਰੀਏ ਤੇ ਇਹ ਸਾਡਾ ਇੱਕ ਫਰਜ਼ ਆ ਵਚਨ ਦੇ ਅਨੁਸਾਰ ਵੀ ਅਸੀਂ ਜਿੱਥੇ ਪਰਿਵਾਰ ਨੂੰ ਅਨੁਸ਼ਾਸਨ ਦੇ ਵਿੱਚ ਲਿਆਉਣਾ ਆ, ਉੱਥੇ ਪਰਿਵਾਰ ਨੂੰ ਇਹ ਦਿਖਾਉਣਾ ਆ ਕਿ ਜਿਹੜਾ ਬੰਦਾ ਪਰਿਵਾਰ ਦੇ ਵਿੱਚ ਅਨੁਸ਼ਾਸਨ ਦੀ ਗੱਲ ਕਰਦਾ ਆ ਉਹ ਬੰਦਾ ਆਪ ਵੀ ਅਨੁਸ਼ਾਸਨ ਦੇ ਵਿੱਚ ਹੈਗਾ। ਬੱਚਿਆਂ ਦੀ ਇੱਕ ਖਾਸੀਅਤ ਹੈ, ਉਹ ਮਾਂ ਪਿਓ ਨੂੰ ਜੋ ਕਰਦੇ ਆ ਵੇਖਦੇ ਆ ਉਹੋ ਹੀ ਉਹਨਾਂ ਨੇ ਕਰਨਾ। ਜਿਹੜੇ ਮਾਂ ਪਿਓ ਸ਼ਰਾਬ ਪੀਂਦੇ ਆ ਮੋਸਟਲੀ ਕੋਈ ਬਚ ਜਾਂਦਾ ਨਹੀਂ ਤੇ ਉਹਨਾਂ ਦੀ ਔਲਾਦ ਸ਼ਰਾਬ ਦੇ ਉੱਤੇ ਲੱਗਦੀ ਲੱਗਦੀ ਹੈ ਤੇ ਬਾਪ ਉਹਨਾਂ ਨੂੰ ਗਰਭ ਦੇ ਨਾਲ ਕਹਿ ਨਹੀਂ ਸਕਦਾ ਵੀ ਤੁਸੀਂ ਪੀਣੀ ਨਹੀਂ ਆ। ਕਿਉਂ? ਕਿਉਂਕਿ ਉਹ ਆਪ ਉਹਦਾ ਆਦੀ ਹੈ ਤੇ ਜੇ ਉਹ ਆਪ ਅਨੁਸ਼ਾਸਨ ਦੇ ਵਿੱਚ ਨਹੀਂ ਰਿਹਾ ਤੇ ਹੁਣ ਬੱਚੇ ਨੂੰ ਮਨਾ ਕਰ ਸਕਦਾ? ਜੇ ਉਹ ਆਪ ਸਿਗਰਟ ਪੀਂਦਾ ਆ ਤੇ ਫਿਰ ਉਹ ਬੱਚੇ ਨੂੰ ਮਨਾ ਕਰਨ ਦੀ ਸਮਰੱਥ ਜਾਂ ਹਿੰਮਤ ਰੱਖਦਾ ਨਹੀਂ ਕਰ ਸਕਦਾ, ਮਨਾ ਕਿੱਦਾਂ ਕਰੇਗਾ? ਜੇ ਉਹ ਆਪ ਚੋਰੀਆਂ ਕਰਦਾ ਆ ਤੇ ਬੱਚੇ ਨੂੰ ਚੋਰੀ ਕਰਨ ਤੋਂ ਮਨਾ ਕਰ ਸਕਦਾ? ਜੋ ਆਪ ਡਾਕੂ ਆ ਤੇ ਬੱਚੇ ਨੂੰ ਡਾਕੂ ਬਣਨ ਤੋਂ ਮਨਾ ਕਰ ਸਕਦਾ? ਨਹੀਂ ਆ। ਜੇ ਉਹ ਆਪ ਮਾੜਾ ਬੰਦਾ ਹੈ ਤੇ ਆਪਣੇ ਬੱਚੇ ਨੂੰ ਮਾੜਾ ਬਣਨ ਤੋਂ ਰੋਕ ਸਕਦਾ? ਸੋ ਜਦੋਂ ਅਨੁਸ਼ਾਸਨ ਦੀ ਗੱਲ ਆਉਂਦੀ ਆ ਤੇ ਫਿਰ ਸਭ ਤੋਂ ਪਹਿਲਾਂ ਜ਼ਰੂਰੀ ਕੀ ਹੈ ਭਲਾ? ਜਿਹਨੇ ਅਨੁਸ਼ਾਸਨ ਸਿਖਾਉਣਾ ਉਹ ਪਹਿਲਾਂ ਆਪ ਅਨੁਸ਼ਾਸਨ ਦੇ ਵਿੱਚ ਹੋਣਾ ਚਾਹੀਦਾ। ਭਾਈ ਜੀ ਹੁਣਾਂ ਨੇ, ਸਰਦਾਰ ਜੀ ਹੁਣਾਂ ਨੇ ਆ ਕੇ ਗੱਲ ਕੀਤੀ ਆ ਵੀ ਉਹਨਾਂ ਨੂੰ ਨਹੀਂ ਸੀ ਪਤਾ ਅੱਜ ਦੀ ਇਸ ਬੰਦਗੀ ਦੇ ਬਾਰੇ ਵੀ ਕੇਸ ਮੁਤਲਕ ਇਹ ਬੰਦਗੀ ਰੱਖੀ ਗਈ ਆ। ਅਤੇ ਉਹਨਾਂ ਨੇ ਆ ਕੇ ਪੁੱਛਿਆ ਵੀ ਇਹ ਜਿਹੜੇ ਕ੍ਰਿਸਮਸ ਡੇ ਦੇ ਅੱਜ ਕੱਲ੍ਹ ਸ਼ੋਰ ਸ਼ਰਾਬੇ ਚੱਲਦੇ, ਵਿਚਾਰ ਉਹਨਾਂ ਲੱਗਾ ਵੀ ਉੱਦਾਂ ਹੀ ਆਪਾਂ ਵੀ ਸ਼ੁਗਰ ਮੇਲਾ ਕਰਨ ਲਈ ਰੱਖਿਆ ਹੋਣਾ ਪ੍ਰੋਗਰਾਮ, ਹੈ ਨਾ? ਅਤੇ ਉਹਨਾਂ ਲਈ ਇਹ ਹੈਰਾਨੀ ਵਾਲੀ ਗੱਲ ਵੀ ਹੈ, ਉਹ ਸਾਨੂੰ 12-14 ਸਾਲ ਤੋਂ ਜਾਣਦੇ, ਉਹਨਾਂ ਪਤਾ ਵੀ ਇਹਨਾਂ ਪਹਿਲਾਂ ਤਾਂ ਕਦੀ ਇੱਦਾਂ ਦਾ ਰੱਖਿਆ ਨਹੀਂ। ਅਤੇ ਮਨ 'ਚ ਕਿਤੇ ਕਿਤੇ ਸਵਾਲ ਇਹ ਵੀ ਉਹਨਾਂ ਦੇ ਆਉਂਦਾ ਹੋਣਾ ਵੀ ਕਿਤੇ ਇਹ ਵੀ ਤਾਂ ਹੁਣ ਉਸੇ ਹੀ ਰੰਗ ਦੇ ਵਿੱਚ ਤਾਂ ਨਹੀਂ ਆ ਗਏ ਜਿਹੜੇ ਰੰਗ ਦੇ ਵਿੱਚ ਪਹਿਲਾਂ ਕਿਤੇ ਮਨਾ ਕਰਦੇ ਹੁੰਦੇ ਸੀ। ਸੋ ਅਨੁਸ਼ਾਸਨ ਇੱਕ ਉਹ ਚੀਜ਼ ਆ, ਜਦੋਂ ਤੁਸੀਂ ਕੋਈ ਨਿਰਣੇ ਲੈ ਲੈਂਦੇ ਹੋ ਅਤੇ ਫੈਸਲਾ ਸੁਣਾ ਦਿੰਦੇ ਹੋ ਅਤੇ ਫਿਰ ਤੁਹਾਨੂੰ ਉਹਦੇ ਵਿੱਚ ਜ਼ਿੰਦਗੀ ਭਰ ਰਹਿਣਾ ਪੈਂਦਾ। ਅਤੇ ਜੇ ਤੁਸੀਂ ਨਹੀਂ ਉਹਦੇ ਵਿੱਚ ਰਹਿੰਦੇ ਤਾਂ ਫਿਰ ਤੁਸੀਂ ਕਿਸੇ ਨੂੰ ਰੱਖਣ ਦੇ ਵੀ ਲਾਇਕ ਹੁੰਦੇ, ਫਿਰ ਤੁਸੀਂ ਕਿਸੇ ਨੂੰ ਰੱਖ ਵੀ ਸਕਦੇ ਨਹੀਂ। ਇਸ ਕਰਕੇ ਸਿਆਣੇ ਕਹਿੰਦੇ ਹੁੰਦੇ ਸੀ ਗੱਲ ਕਹਿਣ ਤੋਂ ਪਹਿਲਾਂ ਉਹਨੂੰ ਚੱਬ ਲਓ, ਕਿਉਂਕਿ ਜਦੋਂ ਇਹ ਨਿਕਲ ਗਈ ਜਦੋਂ ਤੱਕ ਤੇ ਅੰਦਰ ਆ ਇਹ ਸ਼ਬਦ ਤੁਹਾਡਾ ਗੁਲਾਮ। ਤੇ ਗੈਰਤਮੰਦ ਬੰਦੇ ਦੇ ਲਈ ਫਿਰ ਦੂਸਰੀ ਗੱਲ ਇਹ ਹੈ ਵੀ ਜਦੋਂ ਸ਼ਬਦ ਉਹਦੇ ਮੂੰਹ ਚੋਂ ਨਿਕਲ ਗਿਆ ਤੇ ਫਿਰ ਉਹ ਆਪ ਸ਼ਬਦ ਦਾ ਗੁਲਾਮ, ਫਿਰ ਉਹ ਮਰੂਗਾ ਜਾਂ ਸ਼ਬਦ ਨੂੰ ਪੂਰਾ
करूंगा तो अगे दो ही चुनाव होंगे इस तो अगली कोई गल नहीं। सो अनुशासन की जो असं गल करते हैं ना हर एक माँ बाप की इच्छा तो वो तमन्ना होंगी है भी वो बच्चे आग्ञाकारी हो हरेक माँ बाप की इदा का कोई बेगैरत माँ प्यो नहीं होंगे जो सोचे कि कोई गल नहीं बच्चे करन मौज मस्तियां सानू कोई लेना देना नहीं शायद कोई होवे पाप का ऐसा गुलाम जिहड़ा इदां दा भी होवे पर मोस्टली यही असीं कह सकते भी कोई माँ बाप चाहूगा नहीं भी उन्हां दी औलाद पाप दे विच मगन हो के उन्हां दीआं अक्खां दे सामने बर्बाद होवे कोई माँ बाप चाह सकता नहीं। उहदे लई फिर जरूरी यही है भी उन्हें अनुशासन सिखाउणा परिवार नूं ते परिवार नूं अनुशासन सिखाउंदे वेले सब तो जरूरी कहड़ी गल आ जांदी साडे मूहरे असीं की आप अनुशासन दे विच आ गए क्योंकि गल्लां सानूं जलील करदियां बच्चे लिखिया ये वचन दो धारी तलवार है की है भला वचन दो धारी ए जदो मैं तुहानूं सुना रहा है तो यह मतलब ये नहीं है कि मैं तुहानूं सुना रहा है ये वचन मेरा भी लिहाज करदा जदो मैं तुहानूं सुना रहा ना तो याद रखो एक खास गल तुहाडे मन दे विच आउणी है जिहड़ी जिहड़ी गल मैं सिखाउणी ना तुहानूं दसणी है तुहाडे दिमाग दे विच एक बवंडर घूमना आ ਤੁਸੀਂ ਉਸੇ ਹੀ ਉਹਨਾਂ ਸਾਰੀਆਂ ਗੱਲਾਂ ਦੇ ਨਾਲ ਮੇਰੀ ਤੁਲਨਾ ਕਰ ਕਰਕੇ ਵੇਖਣੀ ਹੈ ਕੀ ਹੁੰਦਾ ਭਲਾ ਜੋ ਜੋ ਮੈਂ ਤੁਹਾਨੂੰ ਦੱਸਣਾ ਨਾ ਬੈਠਿਆਂ ਬੈਠਿਆਂ ਸੁਣਦਿਆਂ ਸੁਣਦਿਆਂ ਹੀ ਤੁਸੀਂ ਇਹ ਨਾਲ ਨਾਲ ਤੁਲਨਾ ਕਰਨੀ ਹੈ ਵੀ ਇਹ ਆਹ ਕਹਿ ਰਿਹਾ ਕਿ ਇਸ ਚੀਜ਼ 'ਚ ਆਪ ਕਿੰਨੇ ਪਰਸੈਂਟ ਆ ਇਹ ਆਹ ਗੱਲ ਕਹਿ ਰਹੇ ਇਸ ਚੀਜ਼ 'ਚ ਆਪ ਕਿੰਨੇ ਕੁ ਪਰਸੈਂਟ ਆ ਇਹ ਆਹ ਗੱਲ ਕਹਿ ਰਹੇ ਇਸ ਚੀਜ਼ 'ਚ ਆ ਯਾਨੀ ਕਿ ਤੁਸੀਂ ਦੂਜੇ ਸ਼ਬਦਾਂ ਕਹੀਏ ਦੁਨਿਆਵੀ ਤੌਰ 'ਤੇ ਆਪਾਂ ਕਹੀਏ ਨਾ ਵੈਸੇ ਤਾਂ ਅਸੀਂ ਸਾਰੇ ਯਸ ਮਸੀਹ ਦੇ ਸ਼ਾਗਿਰਦ ਹਾਂ ਆਤਮਿਕ ਤੌਰ ਤੇ ਅਸੀਂ ਕੀ ਆ ਪਹਿਲਾਂ ਯਸੂ ਮਸੀਹ ਦੇ ਸ਼ਗਿਰਦ ਹਾਂ ਪਰ ਦੁਨਿਆਵੀ ਤੌਰ ਤੇ ਵੀ ਅਸੀਂ ਉਸਤਾਦ ਸ਼ਗਿਰਦ ਹੁੰਦੇ ਹਾਂ ਔਰ ਵਚਨ ਦੇ ਵਿੱਚ ਲਿਖਿਆ ਵੀ ਪਰਮੇਸ਼ਵਰ ਨੇ ਇੱਕ ਰੁਤਬਾ ਜਿਹੜਾ ਪੰਜ ਰੁਤਬੇ ਦਿੱਤੇ ਉਹਨਾਂ 'ਚ ਇੱਕ ਰੁਤਬਾ ਉਸਤਾਦ ਦਾ ਵੀ ਹੈ ਅਤੇ ਜੇ ਉਸਤਾਦ ਦੇ ਵਾਲੀ ਗੱਲ ਆ ਗਈ ਤਾਂ ਫਿਰ ਸ਼ਗਿਰਦ ਵੀ ਹੈ ਅਤੇ ਹੁਣ ਉਸਤਾਦ ਜਦੋਂ ਕੋਈ ਗੱਲ ਦੱਸਦਾ ਨਾ ਤਾਂ ਇਹ ਇੱਕ ਦੁਨੀਆਂ ਦੇ ਵਿੱਚ ਜਾਏ ਖਾਸ ਕਰਕੇ ਦੇਸ਼ 'ਚ ਸਾਡਾ ਜਨਮ ਹੋਇਆ ਉਹਦੇ ਵਿੱਚ ਉਸਤਾਦ ਅਤੇ ਸ਼ਗਿਰਦ ਦੇ ਰੁਤਬੇ ਨੂੰ ਮਾਂ ਪਿਓ ਦੇ ਰੁਤਬੇ ਤੋਂ ਵੀ ਵੱਡਾ ਮੰਨਿਆ ਜਾਂਦਾ ਜਿਸ ਕਲਚਰ 'ਚ ਸਾਡੀ ਪਰਵਰਿਸ਼ ਹੋਈ ਨਾ ਇਹਦੇ ਵਿੱਚ ਜਿਹੜਾ ਗੁਰੂ ਆ ਨਾ ਵੈਸੇ ਤਾਂ ਗੁਰੂ ਜਿਹੜਾ ਸੰਸਕ੍ਰਿਤ ਦਾ ਸ਼ਬਦ ਉਹ ਤਾਂ ਪਰਮੇਸ਼ਵਰ ਦੇ ਲਈ ਹੈ ਲੇਕਿਨ ਜਿਹਨੂੰ ਦੁਨੀਆਂ ਦੇ ਤਰੀਕੇ ਨਾਲ ਗੁਰੂ ਕਿਹਾ ਜਾਂਦਾ ਗੁਰੂ ਅਤੇ ਚੇਲਾ ਜਿਹੜੀ ਅਸੀਂ ਉਹ ਗੱਲ ਕਰਦੇ ਹਾਂ ਉਸ ਮੁਤਾਬਕ ਇਹ ਰਿਸ਼ਤਾ ਇੱਕ ਆਲਾ ਰਿਸ਼ਤਾ ਹੈ ਇਹਦੇ ਵਿੱਚ ਤਾਂ ਇੱਦਾਂ ਦਾ ਹੈ ਵੀ ਗੁਰੂ ਦਕਸ਼ਨਾ ਦੇ ਵਿੱਚ ਗੁਰੂ ਅਗਲੇ ਦੀ ਜਾਨ ਵੀ ਮੰਗ ਲਵੇ ਨਾ ਤਾਂ ਉਹਨੂੰ ਧੌਣ ਲਾ ਕੇ ਦੇਣੀ ਪੈਂਦੀ ਏਡਾ ਇਹ ਖਤਰਨਾਕ ਰਿਸ਼ਤਾ ਮੰਨਿਆ ਜਾਂਦਾ ਕਿ ਗੁਰੂ ਜੋ ਵੀ ਕੁਛ ਕਰਨ ਲਈ ਕਹਿ ਦੇਵੇ ਆਹ ਤੁਸੀਂ ਦੇਖਦੇ ਨੀਗੇ ਆਹ ਰਾਮ ਰਹੀਮ ਵਰਗੇ ਲੋਕ ਆਸਾ ਰਾਮ ਵਰਗੇ ਲੋਕ ਇੱਕੋ ਜਿਹੜੇ ਆਪਣੇ ਨੂਰ ਮਹਿਲੀਆ ਇੱਦਾਂ ਦੇ ਲੋਕ ਜਦੋਂ ਕੋਈ ਵੀ ਉਹਨਾਂ ਦੇ ਕੋਲੋਂ ਨਾਮ ਦਾਨ ਲੈਣ ਲਈ ਜਾਂਦਾ ਜਾਂ ਕੋਈ ਇੱਦਾਂ ਦੇ ਸਿਸਟਮ ਜਿਹੜੇ ਵੀ ਉਹਨਾਂ ਦੇ ਸ਼ਬਦ ਵਗੈਰਾ ਦਿੰਦੇ ਆ ਉਹ ਜਦੋਂ ਲੈਣ ਜਾਂਦੇ ਨਾ ਤਾਂ ਇਹ ਤਾਂ ਚਲੋ ਬਾਕੀ ਮੈਂ ਦੂਜਿਆਂ ਦੇ ਨਾਲ ਨਹੀਂ ਤੁਲਨਾ ਕਰਦਾ ਨਿਰੰਕਾਰੀ ਜਾਂ ਰਾਧਾ ਸਵਾਮੀਆਂ ਨਾਲ ਉਹ ਥੋੜ੍ਹੇ ਜਿਹੇ ਇਹਨਾਂ ਨਾਲੋਂ ਵਧੀਆ ਲੋਕ ਆ ਲੇਕਿਨ ਇਹਨਾਂ ਬਾਕੀਆਂ ਦੀ ਮੈਂ ਤੁਹਾਨੂੰ ਗੱਲ ਦੱਸਣ ਲੱਗਾ ਹਾਂ ਵੀ ਇਹ ਲੋਕ ਅਗਲੇ ਦੇ ਕੋਲੋਂ ਕਮਿਟਮੈਂਟ ਕਰਵਾਉਂਦੇ ਆ ਅੱਜ ਤੋਂ ਤੇਰਾ ਤਨ ਮਨ ਅਤੇ ਧਨ ਸਭ ਕੁਛ ਕਿਹਦਾ ਬੋਲੋ ਸਾਨੂੰ ਕਿਹਦਾ ਜੀ ਤੇਰਾ ਤਨ ਵੀ ਤੇਰਾ ਮਨ ਵੀ ਅਤੇ ਤੇਰਾ ਇਸ ਅੱਜ ਤੋਂ ਤੇਰੀ ਆਪਣੀ ਕੋਈ ਖਵਾਹਿਸ਼ ਤੇਰੀ ਆਪਣੀ ਕੋਈ ਡਿਜ਼ਾਇਰ ਅੱਜ ਤੋਂ ਤੇਰੀ ਆਪਣੀ ਕੋਈ ਤਮੰਨਾ ਤੇ ਬਹੁਤੇ ਲੋਕ ਇਹ ਇਕਰਾਰ ਕਰਕੇ ਤੇ ਵਾਕਿਆ ਹੀ ਆਪਣੇ ਆਪ ਨੂੰ ਪੂਰਨ ਰੂਪ ਦੇ ਵਿੱਚ ਅਗਲੇ ਦੇ ਸਮਰਪਣ ਕਰ ਦਿੰਦੇ ਪੂਰਨ ਰੂਪ ਦੇ ਵਿੱਚ ਜਿਹੜੇ ਸਭ ਤੋਂ ਵੱਡੀ ਮਿਸਾਲ ਮੈਂ ਦਿੰਦਾ ਹਾਂ ਨਾ ਆਚਾਰੇ ਰਜਨੀਸ਼ ਦੀ ਜਿੱਦਾਂ ਉਹਦੇ ਅੱਗੇ ਲੋਕਾਂ ਨੇ ਸਮਰਪਣ ਕੀਤਾ ਇਹ ਪਿਛਲੀ ਸਦੀ ਜਿਹੜੀ ਬੀਤੀ ਨਾ ਜਿਹਨੂੰ ਆਪਾਂ 1900 ਸਨ ਕਹਿੰਦੇ ਸੀਗੇ ਅਤੇ ਉਹਦੇ ਵਿੱਚ ਅਗਰ ਤੁਸੀਂ ਤੁਲਨਾ ਕਰੋਗੇ ਨਾ ਤਾਂ ਪੂਰੀ ਦੁਨੀਆ ਦੇ ਵਿੱਚ ਉਹਦੇ ਵਰਗਾ ਦਿਮਾਗੀ ਬੰਦਾ ਤੁਹਾਨੂੰ ਸ਼ਾਇਦ ਕੋਈ ਮਿਲੇ ਅਤੇ ਜਿੰਨਾ ਜਨੂੰਨ ਉਸ ਬੰਦੇ ਨੇ ਲੋਕਾਂ ਦੇ ਵਿੱਚ ਭਰਿਆ ਸੀ ਨਾ ਇੱਦਾਂ ਦਾ ਸਿਸਟਮ ਵੀ ਤੁਹਾਨੂੰ ਦੁਨੀਆ ਦੇ ਵਿੱਚ ਸ਼ਾਇਦ ਮਿਲੇ ਅਤੇ ਉਹ ਬੰਦੇ ਦੀ ਖਾਸੀਅਤ ਕੀ ਸੀਗੀ ਕਿ ਉਹ ਗੁਰੂ ਅਤੇ ਚੇਲੇ ਦੀ ਪਰਿਭਾਸ਼ਾ ਨੂੰ ਸਮਝਾਉਂਦਾ ਹੈ ਬੰਦੇ ਨੂੰ ਇੱਦਾਂ ਦਾ ਕਰ ਦਿੰਦਾ ਸੀ
ਜਿਵੇਂ ਬਾਈਬਲ 'ਚ ਲਿਖਿਆ ਵੀ ਪਤਰਸ ਨੇ ਪ੍ਰਚਾਰ ਕੀਤਾ ਅਤੇ 3000 ਲੋਕਾਂ ਦੇ ਦੇਰੇ ਟੁੱਟੇ ਅਤੇ ਉਹਨਾਂ ਨੇ ਤੌਬਾ ਕੀਤੀ ਅਤੇ ਆਪਣਾ ਸਭ ਕੁਛ ਵੇਚ ਕੇ ਲਿਆ ਕੇ ਅਤੇ ਉਹਨਾਂ ਦੇ ਹਵਾਲੇ ਕਰ ਦਿੱਤਾ ਅਤੇ ਉਹਨਾਂ ਨੇ ਕਿਹਾ ਵੀ ਰੱਬ ਦੇ ਕੰਮ ਨੂੰ ਵਧਾਓ। ਉਹਨਾਂ 'ਤੇ ਦਿੱਤਾ ਸੀ ਸਭ ਕੁਛ, ਕਾਹਦੇ ਲਈ ਭਲਾ? ਰੱਬ ਦੇ ਕੰਮ ਨੂੰ। ਅੱਜ ਕੱਲ੍ਹ ਦੇ ਸੇਵਕ ਕਹਿੰਦਾ ਨਾ ਮੇਰੇ ਕੰਮ ਨੂੰ ਵਧਾਓ ਤਾਂ ਮੰਗਦਾ ਹੈ, ਅਤੇ ਲੇਕਿਨ ਉਹਨਾਂ ਨੇ ਕੱਲ੍ਹ ਹੀ ਦਿੱਤਾ ਸੀ ਭਲਾ ਰੱਬ ਦੇ ਕੰਮ ਨੂੰ ਵਧਾਓ। ਇਸ ਲਈ ਉਹਨਾਂ ਨੇ ਲਿਆ ਕੇ ਦਿੱਤਾ ਸੀ ਆਪਣਾ ਸਭ ਕੁਛ ਵੇਚ ਕੇ। ਲੇਕਿਨ ਇਹ ਉਹ ਸ਼ਖਸ ਸੀਗਾ ਜਿਹਦਾ ਜਿਹੜਾ ਇਹਨੂੰ ਸੁਣ ਲੈਂਦਾ ਸੀ, ਅਗਰ ਇੱਕ ਦੋ ਦਿਨ ਇਹਦੇ ਨਾਲ ਉਹ ਕੱਢ ਗਿਆ ਅਤੇ ਤੀਜੇ ਦਿਨ ਉਹ ਆਪਣਾ ਸਭ ਕੁਛ ਵੇਚ ਕੇ ਅਤੇ ਆ ਕੇ ਉਹਦੇ ਆਸ਼ਰਮ 'ਚ ਭੁੰਜੇ ਬਹਿ ਜਾਂਦਾ ਸੀ। ਅਤੇ ਖਾਸੀਅਤ ਕੀ ਸੀਗੀ ਇਹਦੀ? ਕੋਈ ਗਰੀਬ ਚੇਲਾ ਮੁਸ਼ਕਲ ਨਾਲ ਹੀ ਸੀ ਇਹਦਾ। ਸਭ ਲੋਕ ਮਿਲੀਅਨ ਟ੍ਰਿਲੀਅਨ ਦੇ ਮਾਲਕ, ਔਰ ਉਹ ਪੂਰਾ ਜੀਵਨ ਉਹਦੇ ਸਮਰਪਣ ਕਰ ਦਿੰਦੇ ਸੀਗੇ। ਇਸੇ ਕਰਕੇ ਉਹਨੇ ਇੱਥੇ ਪੂਰੀ ਸਟੇਟ ਹੀ ਖਰੀਦ ਲਈ ਸੀ ਅਮੈਰੀਕਾ ਵਰਗੇ ਦੇਸ਼ ਦੇ ਵਿੱਚ ਆ ਕੇ, ਅਤੇ ਉਹਨੇ ਕਿਹਾ ਕੁਛ ਸਮਾਂ ਜੇ ਪੈ ਗਿਆ ਤਾਂ ਫਿਰ ਅਮੈਰੀਕਾ ਆਚਾਰੇ ਰਜਨੀਸ਼ ਦਾ ਹੀ ਕਹਾਊਗਾ। 50,000 ਏਕੜ ਜ਼ਮੀਨ ਇੱਕੋ ਬੰਦੇ ਨੇ ਦਾਨ ਕੀਤੀ ਸੀ ਜਿੱਥੇ ਆਸ਼ਰਮ ਬਣਾਇਆ। ਕਿੰਨੀ ਜੀ ਭਲਾ ਬੋਲੋ ਸਰ, ਕਿੰਨੀ ਜੀ? ਅਤੇ ਤੁਹਾਨੂੰ ਜੇ ਕਹੀਏ ਤੁਹਾਡੇ ਕੋਲ ਮੇਰਾ 50 ਸਕੇਅਰ ਫੁੱਟ ਨਹੀਂ ਦਿੱਤੀ ਜਾਣੀ। ਉਹਨੇ ਕਿੰਨੀ ਦਿੱਤੀ ਸੀ? ਇੱਕੋ ਬੰਦੇ ਨੇ ਅਮੈਰੀਕਾ ਦੇ ਵਿੱਚ ਚੇਲਾ ਬਣਿਆ, ਇੱਕੋ ਬੰਦੇ ਨੇ 50,000 ਏਕੜ ਜ਼ਮੀਨ ਦਿੱਤੀ, ਅਤੇ ਫਿਰ ਉਹਦੀ ਉਸਾਰੀ ਕਰਨ ਦੇ ਲਈ ਉਹਨੇ ਬਾਕੀ ਜੋ ਕੁਛ ਸੀ ਸਭ ਕੁਝ ਵੇਚ ਦਿੱਤਾ। ਅਤੇ ਉਸ ਸਟੇਟ ਦੇ ਵਿੱਚ ਉਹਨਾਂ ਨੇ ਜਿਹੜੀਆਂ ਸੜਕਾਂ ਦੇ ਨਾਂ ਵੀ ਸੀ ਨਾ, ਉਹ ਵੀ ਇੰਡੀਅਨ ਸਟਾਈਲਾਂ ਵਾਲੇ ਰੱਖੇ ਸੀ। ਮੈਂ ਤੁਹਾਨੂੰ ਸਮਝਾ ਰਿਹਾ ਉਸਤਾਦ ਅਤੇ ਸ਼ਗਿਰਦ ਦੀ ਪਰਿਭਾਸ਼ਾ, ਇਹ ਰਿਸ਼ਤਾ ਕਿਹੋ ਜਿਹਾ ਹੈ ਅਤੇ ਲੋਕ ਕਿੱਦਾਂ ਇਸ ਰਿਸ਼ਤੇ ਨੂੰ ਪੂਰਾ ਕਰਨ ਦੇ ਲਈ ਉਤਰ ਜਾਂਦੇ ਆ। ਲੇਕਿਨ ਹੁਣ ਜਦੋਂ ਅਸੀਂ ਸਿਸਟਮ ਨੂੰ ਦੇਖਦੇ ਹਾਂ, ਅਨੁਸ਼ਾਸਨ ਦੀ ਗੱਲ ਕਰੀਏ, ਤਾਂ ਉਹ ਸ਼ਖਸ ਜਿਹੜਾ ਲੋਕਾਂ ਨੂੰ ਇਹ ਚੀਜ਼ਾਂ ਦੱਸਦਾ ਸੀ ਨਾ, ਜਿਹਨੂੰ ਸੁਣ ਕੇ ਲੋਕ ਆਪਣਾ ਸਭ ਕੁਛ ਕੁਰਬਾਨ ਕਰਨ ਦੇ ਲਈ ਤਿਆਰ ਹੋ ਜਾਂਦੇ ਸੀਗੇ, ਸਭ ਤੋਂ ਪਹਿਲਾਂ ਉਹ ਆਪ ਹੀ ਆਪਣਾ ਘਰ ਘੁਰ ਛੱਡ ਕੇ ਆਇਆ ਸੀ। ਕੀ ਕੀਤਾ ਭਲਾ ਉਹਨੇ? ਸਭ ਤੋਂ ਪਹਿਲਾਂ ਉਹ ਆਪ ਹੀ ਆਪਣਾ ਘਰ ਘੁਰ ਛੱਡ ਕੇ ਆਇਆ ਸੀਗਾ, ਅਤੇ ਦੂਸਰੀ ਗੱਲ ਉਹਨੇ ਵੀ ਇਹ ਨਿਰਣੇ ਲਿਆ ਸੀਗਾ, ਮੇਰੇ ਨਾਂ ਦੇ ਉੱਤੇ ਧਰਤੀ ਉੱਤੇ ਕੋਈ ਚੀਜ਼ ਨਹੀਂ ਹੋਊਗੀ। ਨਾਮ ਤੋਂ ਭਾਵ ਵੀ ਉਹਦੀ ਆਪਣੀ ਪਰਸਨਲ ਕੋਈ ਪ੍ਰੋਪਰਟੀ ਉਹਦੇ ਨਾਂ ਦੇ ਜੋ ਵੀ ਹੋਊਗਾ ਟਰੱਸਟ ਦਾ ਹੀ ਹੋਊਗਾ, ਅਤੇ ਉਹ ਹੀ ਸਾਰੇ ਉਹਦੀ ਟੇਕ ਕੇਅਰ ਵੀ ਕਰਨਗੇ। ਸੋ ਅਨੁਸ਼ਾਸਨ ਦੀ ਗੱਲ ਜਦੋਂ ਅਸੀਂ ਕਰਦੇ ਹਾਂ, ਅਤੇ ਅਨੁਸ਼ਾਸਨ ਕੀ ਦੱਸਦਾ ਆ? ਅਗਰ ਅਸੀਂ ਕਿਸੇ ਦੂਸਰੇ ਨੂੰ ਅਨੁਸ਼ਾਸਨ ਦੇ ਵਿੱਚ ਰੱਖਣਾ ਚਾਹੁੰਦੇ ਹਾਂ, ਅਤੇ ਜਿਹਨਾਂ ਨੂੰ ਤੁਸੀਂ ਅਨੁਸ਼ਾਸਨ ਦੀ ਗੱਲ ਕਰਨੀ ਆ, ਉਹਨਾਂ ਦੇ ਵਿੱਚ ਤੁਹਾਨੂੰ ਪਹਿਲਾਂ ਆਪਣੇ ਆਪ ਨੂੰ ਦੱਸਣਾ ਪਊਗਾ ਕਿ ਜਿਹੜੀ ਵੀ ਗੱਲ ਤੁਸੀਂ ਸਿਖਾਉਣ ਜਾ ਰਹੇ ਹੋ, ਕੀ ਤੁਸੀਂ ਆਪ ਉਸ ਅਨੁਸ਼ਾਸਨ ਦੇ ਵਿੱਚ ਪੂਰੇ ਉਤਰਦੇ ਹੋ ਕਿ ਨਹੀਂ। ਜੇ ਤਾਂ ਤੁਸੀਂ ਆਪ ਉਹਦੇ ਵਿੱਚ ਪੂਰੇ ਉਤਰਦੇ ਹੋ, ਤਾਂ ਫਿਰ ਤੁਸੀਂ ਕਿਸੇ ਨੂੰ ਸਿਖਾ ਸਕਦੇ ਹੋ। ਕੱਲ੍ਹ ਇੱਕ ਸਿਸਟਰ ਆ, ਕਾਫੀ ਸਮੇਂ ਤੋਂ ਸੁਣਦੇ ਆ, ਸਿਆਟਲ ਦੇ ਵਿੱਚ ਰਹਿੰਦੇ ਆ, ਉਹਨਾਂ ਦਾ ਮੈਨੂੰ ਫੋਨ ਆਇਆ। ਉਹਨਾਂ ਨੂੰ ਸੀ ਕਿ ਇਸ ਮਹੀਨੇ ਮੈਂ ਜਾਣਾ ਹੈ ਇੰਡੀਆ, ਅਤੇ ਮੈਂ ਦੱਸਿਆ ਨਹੀਂ ਜੀ, ਪੋਸਟਪੋਨਡ ਹੋ ਗਿਆ ਪ੍ਰੋਗਰਾਮ ਵੀ, ਮੈਂ ਹੁਣ ਸ਼ਾਇਦ ਅਪ੍ਰੈਲ ਤੋਂ ਬਾਅਦ ਜਾਵਾਂਗਾ। ਅਤੇ ਮੈਂ ਦੱਸਿਆ, ਮੈਂ ਕਿਹਾ ਇਸ ਤਰ੍ਹਾਂ ਬਿਜ਼ਨਸ ਸ਼ੁਰੂ ਕੀਤੇ ਆ ਅਤੇ ਮੰਦੀ ਦਾ ਦੌਰ ਆ ਅਤੇ ਥੋੜ੍ਹਾ ਸੈੱਟ ਸੁੱਟ ਨਹੀਂ। ਉਹ ਕਹਿੰਦੀ ਪਾਸ਼ੀ ਤੁਸੀਂ ਚਿੰਤਾ ਨਾ ਕਰੋ, ਟਿਕਟ ਵੀ ਤੁਹਾਡੀ ਮੈਂ ਲੈ ਕੇ ਦੇਵਾਂਗੀ, ਖਰਚਾ ਵੀ ਸਾਰਾ ਮੈਂ ਕਰੂੰਗੀ, ਜੇ ਤੁਹਾਡਾ ਮਨ ਹੈਗਾ ਤੁਸੀਂ ਬਣਾਇਆ ਸੀ ਤਾਂ ਚੱਲੀਏ। ਅਤੇ ਮੈਂ ਕਿਹਾ ਵੀ ਨਹੀਂ ਸਿਸਟਰ ਜੀ, ਟਿਕਟ ਦੀ ਨਹੀਂ ਕੋਈ ਗੱਲ, ਵੀ ਮੈਂ ਪਲਾਨ ਕਰ ਚੁੱਕਾ ਅਤੇ ਹੁਣ ਮੁਸ਼ਕਲ ਆ। ਅਤੇ ਉਹ ਅੱਗੇ ਫਿਰ ਹੋਰ ਔਫਰ 'ਤੇ ਔਫਰ ਕਰ ਰਹੀ ਸਿਸਟਰ ਮੈਨੂੰ, ਪਾਸ਼ੀ ਕੋਈ ਚਿੰਤਾ ਨਹੀਂ ਕਰਨੀ, ਅਗਰ ਕੋਈ ਇੱਦਾਂ ਦੀ ਗੱਲਬਾਤ ਹੈਗੀ ਤੁਸੀਂ ਸਾਨੂੰ ਦੱਸੋ। ਪੈਸੇ ਤਾਂ ਕਹਿੰਦੇ ਕਾਗਜ਼ ਹੀ ਆ, ਇਹ ਬੈਂਕਾਂ 'ਚ ਪਏ ਵੀ ਗੱਲ ਨਹੀਂ ਆ। ਸੋ ਇਹੋ ਜਿਹੇ ਫੈਸਲੇ ਲੈਣ ਵਾਲੇ ਵੀ ਲੋਕ ਦੁਨੀਆਂ ਦੇ ਵਿੱਚ ਹੁੰਦੇ ਆ। ਇਹੋ ਕਰਦੇ ਨੇ ਲੋਕ, ਮਤਲਬ ਕੋਈ ਔਫਰ ਕਰੇ ਤਾਂ ਸਹੀ ਨਾ, ਨਾਲ ਅਗਲੇ ਕਹਿੰਦੇ ਹਾਂਜੀ ਸ਼ੁਕਰ ਆ ਰੱਬਾ, ਤੁਸੀਂ ਮਤਲਬ ਕਹਿਣ ਦਾ ਭਾਅ ਸਾਡੀ ਮੁਰਾਦ ਪੂਰੀ ਕਰ ਦਿੱਤੀ, ਤੁਸੀਂ ਸਾਡੀ ਸੁਣ ਲਈ, ਠੀਕ ਹੈ ਜੀ, ਭੇਜ ਦਿੱਤਾ ਤੁਸੀਂ ਆਪਣਾ ਦੂਤ ਇਸ ਭੈਣ ਦੇ ਰੂਪ ਦੇ ਵਿੱਚ, ਅਤੇ ਹੁਣ ਬਸ ਹੁਣ ਤਾਂ ਮੌਜਾਂ ਹੀ ਮੌਜਾਂ, ਅਤੇ ਫਟਾਫਟ ਉਹਨੇ ਬੈਂਕ ਅਕਾਊਂਟ ਦੇਣਾ ਸੀ। ਇਹ ਹੁੰਦਾ ਨਾ, ਮਤਲਬ ਉਹ ਤਾਂ ਕਹਿੰਦੇ ਬਸ ਤਪੱਸਿਆ ਪੂਰੀ ਹੋਈ, ਸੁਣ ਲਈ ਗਈ, ਕੋਈ ਆ ਗਿਆ ਦੇਣ ਵਾਸਤੇ ਹੁਣ, ਅਤੇ ਫਟਾਫਟ ਜੋ ਇੱਕ ਝੜਦਾ ਲੈ ਲਓ। ਉੱਥੇ ਤੁਹਾਡਾ ਮਿਆਰ ਪਤਾ ਲੱਗਦਾ ਜਦੋਂ ਇੱਦਾਂ ਤੁਹਾਨੂੰ ਕੁਛ ਆਖੇ, ਅਤੇ ਤੁਸੀਂ ਸਿਖਾਇਆ ਕੀ ਹੈ ਦੁਨੀਆ, ਤੁਸੀਂ ਸਿਖਾਇਆ ਕੀ ਭਲਾ? ਨਾ ਤੋ ਸੰਸਾਰ, ਨਾ ਸੰਸਾਰ ਮੇਂ ਕੀ ਵਸਤੂਓ ਸੇ ਮੁਹੱਬਤ ਕਰੋ।
सिखाउण वेले जदों तुसीं इह कहोगे तो फिर तुहानूं किदां जाणना पऊगा इस संसार दे विच परदेसी ते मुसाफर समझ। ये जदों असीं दूसरे नूं कहीए परदेसी ते मुसाफर ते फिर सानूं आप भी उसे तरह रहना, फिर इस धरती ते साडा जो मर्जी होवे अब्राहम वांगू अगर परमेश्वर सानू आवाज मारे ते उहदे लई चलण दे लई सानू हमेशा की होना चाहिए तैयार रहना चाहिए। फिर ये नहीं कि तू मेरा घर कादे लई छड़ाउणा है, तू मेरा देश कादे लई छड़ाउणा है, तू मेरे लोग कादे लई छड़ाउणा है, तू मेरे रिश्तेदार मेरे तो कादे लई छड़ाउणा है। फिर तो जदों परदेसी ते मुसाफर की गल करिए तो फिर ये फैसले लैण दे लई भी बंदे दे अंदर दम होना चाहिदा है। तो लज्जा के कारण जदों असीं गल करदे भी कहिंदा भी इहो जिहा बच्चा माँ दे लई की है भला, हाँ जी लज्जा दा कारण क्यों भला, लज्जा का कारण इसलिए बनता है भी इन्हें ना तो छिटी का इस्तेमाल किया तो ना इन्हें डांटिया, तो जो ये छिटी का इस्तेमाल नहीं करता तो डांटता नहीं तो 100% वो लगामो बेलगाम होगा, तो जो वो लगामो बेलगाम होगा तो 100% वो नरक की अग का भागीदार बनेगा। सो एक सेवक भी जड़ा है ये भी एक माँ का दूसरा रूप हुंदा, उस्ताद गुरु की हुंदा भला ये भी एक माँ का दूसरा रूप हुंदा। खुदा दे दास ने बड़ी वधिया गल की सी भी कहिंदे भी तुसी सेवको मैं तुहानू पुछना चाहुंना तुसी जदों कलीसिया दे विच किसी का निकाह करन जांदे हो ते तुसी उहनां कोलों पैसे लैंदे हो ना ते उन्हां पैसों उत्ते कईआं ने पता जोर दे दे के की कर लै खुसरियां नूं देण दे लई तुहाडे कोल पैसे हैगे, मरासियां नूं देण लई तुहाडे कोल पैसे हैगे, वारने वारन दे लई तुहाडे कोल पैसे हैगे, ते जिन्हें निकाह जिहड़ा मेन काम हुंदा जिन्हें वह करन आउणा उहदे लई तुहाडे कोल पैसे, इहनूं पुछे तू सेवक आ कि खुसरा है। तू सेवक आ कि मरासी है, तू कि अपनी तुलना करन डे है ना, तुलना ये कदो जो पाप ने मत मारी हो फिर एग्जाम्पल भी कहो जी उन्होंने एको गल नबेड़ दी कहिंदे कलीसिया जिहड़ी है ना ये सेवक दे लई उहदा परिवार हुंदा। ते एक प्यो अगर सेवक होवे ते उन्हें अपनी धी का निकाह पढ़ना होवे ते फिर उहदे कोलों फीस लऊगा ना, हाँ जी क्यों भाई जी कल तुसीं अपनी धी का निकाह पढ़ना होवे सेवक होवो तो उन्हें को पुत पैसे लगने या निकाह पढ़िया जाऊगा, हाँ जी अनुशासन जो अनुशासन सिखाना ना कलीसिया दसना भी तुसीं साढ़े बच्चे हो तो साढ़े ने बच्चों वांगू रहना तो फिर कलीसिया दे विच तुहानू बाप की तरह रहना, जे तुसीं बाप वांगू फर्ज पूरे करोगे तो कलीसिया भी औलाद वांगू तो अपने फर्ज पूरे, तो जे तुसीं नहीं करदे तो फिर कलीसिया की भी कोई जिम्मेवारी इत्थे दा माहौल काली बिगड़े आना कंट्रियां का। ਜਦੋਂ ਬੱਚੇ ਨੂੰ ਮਾਂ ਪਿਓ ਦੀ ਲੋੜ ਹੁੰਦੀ ਮਾਂ ਪਿਓ ਕਲੱਬ 'ਚ ਸ਼ਰਾਬਾਂ ਪੀ ਰਿਹਾ ਹੁੰਦਾ ਅਤੇ ਡਾਂਸ ਕਰ ਰਿਹਾ ਹੁੰਦਾ, ਹਾਂਜੀ ਜਦੋਂ ਬੱਚੇ ਨੂੰ ਲੋੜ ਹੁੰਦੀ ਵੀ ਉਹਦਾ ਮਾਂ ਬਾਪ ਉਹਦੇ ਕੋਲ ਰਵੇ ਉਦੋਂ ਬੱਚੇ ਨੂੰ ਸੰਗਤ ਦੀ ਲੋੜ ਹੁੰਦੀ ਮਾਂ ਪਿਓ ਦੀ ਬਾਅਦ 'ਚ ਉਹਨੇ ਕੀ ਕਰਨਾ, ਜਦੋਂ ਤੁਰਨ ਫਿਰਨ ਜੋਗਾ ਹੋ ਗਿਆ ਫਿਰ ਤੁਹਾਡੀ ਲੋੜ ਥੋੜ੍ਹੀ ਹੈ, ਜਦੋਂ ਘਰੋਂ ਬਾਹਰ ਪੈਰ ਉਹਨੇ ਪੁੱਟ ਲਿਆ ਫਿਰ ਉਹਨੂੰ ਤੁਹਾਡੀ ਲੋੜ ਥੋੜ੍ਹੀ, ਉਹਨੂੰ ਲੋੜ ਤਾਂ ਤੁਹਾਡੀ ਉਦੋਂ ਤੱਕ ਹੀ ਆ ਜਦੋਂ ਤੱਕ ਉਹਦੀ ਬਾਹਰ ਜੋਟੀਆਂ ਬਣੀਆਂ ਨਹੀਂ, ਅਤੇ ਜਦੋਂ ਉਸ ਬੱਚੇ ਨੂੰ ਲੋੜ ਸੀ ਮਾਂ ਬਾਪ ਦੀ ਅਤੇ ਉਹਦਾ ਮਾਂ ਬਾਪ ਕਲੱਬ ਦੇ ਵਿੱਚ ਸੀ ਅਤੇ ਜਦੋਂ ਮਾਂ ਪਿਓ ਨੂੰ ਲੋੜ ਪਈ ਫਿਰ ਬੱਚਾ ਕਲੱਬ ਦੇ ਵਿੱਚ, ਹਾਂਜੀ ਫਿਰ ਖਿੜਕੀਆਂ ਜਿਹੀਆਂ ਖੋਲ੍ਹ ਕੇ ਵਿਚਾਰੇ ਸਾਈਕੋ ਜੋ ਕੇ ਬੈਠੇ ਹੁੰਦੇ ਦੁਨੀਆਂ ਦੇਖਦੇ ਹੁੰਦੇ ਕਹਿੰਦੇ ਕੀ ਔਰ ਸਾਈਕੋ ਆ ਕਹਿੰਦੇ ਅਤੇ ਕਾਹਦੇ ਲਈ ਸਾਈਕੋ ਆ ਇਹਨਾਂ ਦੇ ਬੱਚੇ ਇਹਨਾਂ ਸਾਥ ਨਹੀਂ ਦਿੰਦੇ, ਬੱਚੇ ਕਿਉਂ ਸਾਥ ਦੇਣਗੇ ਤੂੰ ਬੱਚਿਆਂ ਦਾ ਕਿਹੜਾ ਸਾਥ ਦਿੱਤਾ, ਜੇ ਤਾਂ ਤੂੰ ਆਪਣਾ ਫਰਜ਼ ਨਿਭਾਇਆ ਸੀ ਫਿਰ ਤੂੰ ਉਮੀਦ ਰੱਖ ਸਕਦਾ ਵੀ ਤੇਰੇ ਬੱਚੇ ਕੀ ਕਰਨ ਭਲਾ ਆਪਣਾ ਫਰਜ਼ ਨਿਭਾਉਣ,
ਜਦੋਂ ਤੂੰ ਆਪਣਾ ਫਰਜ਼ ਨਹੀਂ ਨਿਭਾਇਆ ਤੇ ਬੱਚਿਆਂ ਤੋਂ ਕਾਹਦੀ ਉਮੀਦ ਰੱਖਦਾ? ਤੇ ਬੱਚੇ 'ਚ ਲਿਖਿਆ ਪਰਮੇਸ਼ੁਰ ਕਿਸੇ ਦਾ ਪੱਖਪਾਤ ਕਰਦਾ? ਜੇ ਅਸੀਂ ਨੇ ਆਪਣਾ ਫਰਜ਼ ਨਿਭਾਵਾਂਗੇ ਪਰਮੇਸ਼ੁਰ ਉਸ ਬੱਚੇ ਦੇ ਦਿਲ ਨੂੰ ਸਖ਼ਤ ਹੋਣ ਦਊਗਾ, ਫਿਰ ਕਰਦਾ ਨਹੀਂ ਪਰ ਉਹਦੇ 'ਚ ਪਰਿਵਰਤਨ ਵੀ ਨਹੀਂ ਲਿਆਊਗਾ। ਔਰ ਉਹ ਕਾਹਦੇ ਲਈ ਹੈ? ਤਾਂ ਕਿ ਸਾਨੂੰ ਆਪਣੀ ਗਲਤੀ ਦਾ ਕੀ ਹੋਵੇ, ਅਹਿਸਾਸ ਹੋਵੇ ਕਿ ਅਸੀਂ ਅਨੁਸ਼ਾਸਨ ਸਿਖਾਉਣ ਵਾਲੇ ਸੀਗੇ ਅਤੇ ਅਸੀਂ ਸਿਖਾਇਆ ਨਹੀਂ। ਦੂਸਰੀ ਲਾਈਨ ਪੜ੍ਹਾਂਗੇ ਅਸੀਂ, ਕਹੋ ਤਾਂ ਇੱਕ ਦੀ ਅੱਠ ਲਾਈਨ, ਕਿ ਜਦੋਂ ਅਨੁਸ਼ਾਸਨ ਦੀ ਗੱਲ ਕਰਦੇ ਹਾਂ ਅਤੇ ਜਦੋਂ ਅਨੁਸ਼ਾਸਨ ਸਮਝਾਉਣਾ ਆ ਅਤੇ ਫਿਰ ਸਭ ਤੋਂ ਪਹਿਲਾਂ ਤਾਂ ਇਹ ਆ ਵੀ ਬਾਪ ਦਾ ਫਰਜ਼ ਕੀ ਹੈ, ਅਤੇ ਬਾਪ ਨੇ ਸਿਰਫ ਬੱਚੇ ਨੂੰ ਨਹੀਂ ਦੱਸਣਾ ਵੀ ਤੇਰਾ ਆਹ ਫਰਜ਼ ਆ, ਬਲਕਿ ਇਸ ਤੋਂ ਪਹਿਲਾਂ ਕਿ ਬੱਚੇ ਨੂੰ ਇਹ ਦੱਸਿਆ ਜਾਵੇ ਵੀ ਤੇਰਾ ਆਹ ਫਰਜ਼ ਆ, ਬਾਪ ਨੇ ਆਪਣੇ ਫਰਜ਼ ਨੂੰ ਉਹਨਾਂ ਦੇ ਵਿੱਚ ਮੁਕੰਮਲ ਤੌਰ 'ਤੇ ਸਮਝਾਉਣਾ ਹੈ। ਹਾਂਜੀ ਪੜ੍ਹਾਂਗੇ। ਬੱਚੇ ਨੂੰ ਜ਼ਰੂਰੀ ਕੀ ਹੈ, ਵਚਨ ਕੀ ਦੱਸਦਾ ਭਲਾ? ਹੇ ਮੇਰੇ ਪੁੱਤਰ ਆਪਣੇ ਪਿਤਾ ਕੀ ਸ਼ਿਕਸ਼ਾ ਪਰ, ਅਤੇ ਪਿਤਾ ਦੀ ਸ਼ਿਕਸ਼ਾ ਕੀ ਹੈ ਭਲਾ? ਹਾਂਜੀ, ਪਿਤਾ ਸ਼ਾਮ ਨੂੰ ਆਇਆ, ਚਾਰ ਪੈਗ ਲਾਏ ਹੋਏ, ਲੱਤਾਂ ਉਹਦੀਆਂ ਕੋਈ ਇੱਕ ਉੱਧਰ ਨੂੰ ਜਾਣ ਡੀ ਅਤੇ ਇੱਕ ਉੱਧਰ ਨੂੰ ਜਾਣ ਡਿਆ, ਅਤੇ ਉਹ ਘੋੜ ਡਿੱਗਦਾ ਡਿਗਾਉਂਦਾ ਆਇਆ, ਮੂੰਹ ਵੀ ਲਬੇੜਿਆ ਹੋਇਆ ਦਾਲ ਪੀ ਕੇ, ਹੈ ਨਾ? ਅਤੇ ਇਹ ਸਿੱਖਿਆ ਕੀ ਦਊ? ਇਹ ਹੁਣ ਇੱਦਾਂ ਦੀ ਹਾਲਤ ਵਿੱਚ ਜਿਹੜੀ ਸਿੱਖਿਆ ਦੀ ਗੱਲ ਕਰੂਗਾ ਵੀ ਨਾ, ਇਹਦੀ ਉਸ ਸਿੱਖਿਆ ਦੇ ਸ਼ਬਦਾਂ ਦੇ ਉੱਤੇ ਵੀ ਬੱਚੇ ਨੂੰ ਕ੍ਰੋਧ ਆਉਣਾ। ਸ਼ਰਾਬੀ ਬੰਦਾ ਕਿੱਡੀ ਵੀ ਜ਼ਬਰਦਸਤ ਗੱਲ ਕਰ ਦੇਵੇ, ਕਿੱਡੀ ਵੀ ਕਰ ਦੇ, ਬੜੀਆਂ ਵਧੀਆ ਹੁੰਦੀਆਂ ਗੱਲਾਂ, ਪੀਣ ਤੋਂ ਬਾਅਦ ਹੀ ਤਾਂ ਗੱਲਾਂ ਹੁੰਦੀਆਂ, ਫਿਰ ਹੀ ਤਾਂ ਫਿਰ ਤੇ ਇਹਨਾਂ ਤੋਂ ਸਿਆਣਾ ਕੋਈ ਨਹੀਂ ਹੁੰਦਾ, ਪਰ ਇਹਨਾਂ ਦੀ ਗੱਲ ਦੀ ਕੋਈ ਕੀਮਤ ਹੁੰਦੀ? ਇਹਨਾਂ ਦੀ ਗੱਲ ਦੀ ਕੋਈ ਕੀਮਤ ਹੁੰਦੀ? ਆ ਕੱਲ੍ਹ ਕਿੱਥੇ ਪਾਇਆ ਹੋਇਆ ਸੀ ਟਿਕਟੋਕ ਦੇ ਉੱਤੇ ਹੀ, ਉਹ ਬੰਦਾ ਬੜੀਆਂ ਵਧੀਆ, ਇੱਕ ਪੈਗ ਉਹਨੇ ਰੱਖਿਆ ਹੈ ਤਾਂ ਟੇਬਲ ਦੇ ਉੱਤੇ, ਨਾਲ ਦੀ ਤੀਵੀਂ ਬੈਠਦੀ ਬੈਠੀ ਪਈ ਹੈ ਅਤੇ ਔਰਤਾਂ ਦੀ ਪ੍ਰਸ਼ੰਸਾ ਦੇ ਵਿੱਚ ਗੱਲ ਕਰਨ ਡਿਆ ਹੈ, ਅਤੇ ਵਾਹਵਾ ਉਹਨੇ ਔਰਤਾਂ ਦੇ ਗੁਣਗਾਣ ਗਾਏ ਵੀ ਔਰਤ ਕੀ ਆ, ਔਰਤ ਕਿੱਡੀ ਮਹਾਨ ਆ, ਇਹ ਮਾਂ ਦੇ ਰੂਪ 'ਚ ਕਿੱਦਾਂ ਦੀ ਆ, ਇਹ ਭੈਣ ਦੇ ਰੂਪ 'ਚ ਕਿੱਦਾਂ ਦੀ ਹੈ, ਇਹ ਤੋਂ ਉੱਪਰ ਕੁਛ ਹੈ ਹੀ ਨਹੀਂ। ਅਤੇ ਉਹ ਜਨਾਨੀ ਵੀ ਬੜੀ ਮਤਲਬ ਪ੍ਰਸ਼ੰਸਾ ਸੁਣ ਕੇ ਆਪਣੀ ਵੀ ਅਤੇ ਨਾਲ ਔਰਤ ਦੀ ਵੀ ਅਤੇ ਬੜੀ ਖੁਸ਼ ਹੋ ਰਹੀ ਹੈ। ਅਤੇ ਬਾਅਦ ਵਿੱਚ ਜਦੋਂ ਐਂਡ 'ਤੇ ਉਹਨੇ ਦੇਖਿਆ ਵੀ ਇਹ ਖੁਸ਼ ਹੋ ਗਈ, ਉਹਨੂੰ ਖੁਸ਼ ਕਰਨ ਲਈ ਤਾਂ ਉਹਨੇ ਕੀਤਾ ਸਾਰਾ ਕੁਛ ਡਰਾਮਾ। ਅਤੇ ਜਦੋਂ ਉਹਨੇ ਉਹਦੇ ਮੂੰਹ ਵੱਲ ਦੇਖਿਆ, ਕਹਿੰਦੀ ਤੂੰ ਬੋਲਿਆ ਸੀ ਕਿ ਸ਼ਰਾਬ, ਤੈਨੂੰ ਪਤਾ ਹੈ ਵੀ ਬਿਨਾਂ ਪੀਤੀ ਤੋਂ ਇਹਦੇ ਮੂੰਹੋਂ ਕਦੀ ਚੰਗੀ ਗੱਲ ਨਿਕਲੀ? ਇਹ ਪੀਣ ਤੋਂ ਬਾਅਦ ਹੀ ਨਿਕਲਦੀ ਆ। ਹੁਣ ਗੱਲਾਂ ਕੀ ਕੀਤੀਆਂ ਭਲਾ? ਗੱਲਾਂ ਸਾਰੀਆਂ ਵਧੀਆ ਕੀਤੀਆਂ, ਪਰ ਹੁਣ ਗੱਲਾਂ ਦੀ ਕੀਮਤ ਪਈ? ਪਈ ਕਿਉਂ ਨਹੀਂ ਭਲਾ? ਜਿਹੜਾ ਉਹ ਗੱਲਾਂ ਕਰ ਰਿਹਾ ਆ ਉਹਦਾ ਜੀਵਨ ਉਹਨਾਂ ਗੱਲਾਂ ਦੇ ਨਾਲ ਕੋਈ ਮੇਲ ਖਾਂਦਾ? ਕੋਈ ਮੇਲ ਖਾਂਦਾ ਨਹੀਂ। ਉਸੇ ਤਰ੍ਹਾਂ ਜਦੋਂ ਅਸੀਂ ਅਨੁਸ਼ਾਸਨ ਦੀ ਗੱਲ ਕਰਦੇ ਹਾਂ ਤਾਂ ਵਚਨ ਕਹਿੰਦਾ ਵੀ ਹੇ ਮੇਰੇ ਪੁੱਤਰ ਆਪਣੇ ਪਿਤਾ ਦੇ ਉਪਦੇਸ਼ ਨੂੰ ਸੁਣ। ਇਹ ਵਚਨ ਦੀ ਗੱਲ ਆ, ਵਚਨ ਦੱਸ ਰਿਹਾ ਕਿ ਕੀ ਕਰਨਾ ਭਲਾ? ਹੇ ਮੇਰੇ ਪੁੱਤਰ ਤੂੰ ਆਪਣੇ ਪਿਤਾ ਦੇ ਉਪਦੇਸ਼ ਨੂੰ ਸੁਣ। ਇਹ ਲਿਖਣ ਵਾਲਾ ਸੁਲੇਮਾਨ ਬਾਦਸ਼ਾਹ, ਇਹ ਉਹ ਸ਼ਖਸ ਆ ਜਿਹਨੇ ਪਿਤਾ ਦੇ ਉਪਦੇਸ਼ ਨੂੰ ਸੁਣ ਕੇ ਸ਼ਾਸਨ ਕੀਤਾ। ਇਹਦੇ ਪਿਤਾ ਨੇ ਜੋ ਜੋ ਕੁਛ ਇਹਨੂੰ ਕਿਹਾ ਇਹਨੇ ਆਪਣਾ ਜੀਵਨ ਉਸੇ ਅਨੁਸਾਰ ਗੁਜ਼ਾਰਿਆ। ਪੁੱਤਰ ਨੇ ਪਿਤਾ ਦੀ ਸਿੱਖਿਆ ਦੇ ਉੱਤੇ ਮਨ ਕਾਹਦੇ ਲਈ ਲਾਇਆ? ਉਹਦੇ ਪਿੱਛੇ ਦੀ ਵਜ੍ਹਾ ਇਹ ਸੀ, ਪੁੱਤਰ ਨੇ ਪਿਤਾ ਦੇ ਰਿਲੇਸ਼ਨ ਨੂੰ ਪਰਮੇਸ਼ੁਰ ਦੇ ਨਾਲ ਦੇਖਿਆ। ਪੁੱਤਰ ਨੇ ਦੇਖਿਆ ਮੇਰਾ ਪਿਤਾ ਪਰਮੇਸ਼ੁਰ ਪ੍ਰਤੀ ਕਿੱਡਾ ਵਫਾਦਾਰੀ ਦੇ ਨਾਲ ਚੱਲਦਾ ਹੈ, ਇਹਦੇ ਅੰਦਰ ਪਰਮੇਸ਼ੁਰ ਦੇ ਲਈ ਕਿੱਡਾ ਭੈ ਅਤੇ ਕਿੰਨੀ ਇੱਜ਼ਤ ਹੈ। ਇਹ ਗਲਤੀ ਕਰਕੇ ਉਹਦੇ ਉੱਤੇ ਅੜਦਾ ਨਹੀਂ ਸੀ, ਬਲਕਿ ਅਗਰ ਇੱਕੋ ਕਿਤੇ ਪਰਮੇਸ਼ੁਰ ਦੇ ਨਿਯਮ ਦੇ ਖਿਲਾਫ ਕੁਛ ਹੋ ਜਾਂਦਾ ਸੀ ਤੇ ਉਸੇ ਟਾਈਮ ਗੋਡੇ ਟੇਕ ਕੇ ਆਪਣੀ ਗਲਤੀ ਨੂੰ ਮੰਨਦਾ ਸੀ ਤੇ ਗਲਤੀ ਦੀ ਸਜ਼ਾ ਵੀ ਭੁਗਤਣ ਦੇ ਲਈ ਤਿਆਰ ਹੋ ਜਾਂਦਾ ਸੀ, ਇਹ ਪਰਦੇ ਪਾਉਂਦਾ। ਪੁੱਤਰ ਨੇ ਬਰੀਕੀ ਦੇ ਨਾਲ ਪਿਤਾ ਦੇ ਜੀਵਨ ਨੂੰ ਦੇਖਿਆ ਤੇ ਜਦੋਂ ਉਹਨੇ ਤਖ਼ਤ ਦੇ ਉੱਤੇ ਬਹਿਣਾ ਸੀ ਉਹਨਾਂ ਤੇ ਦੌਦ ਦੇ ਜਾਣ ਦਾ ਵੇਲਾ ਆ ਗਿਆ ਤੇ ਉਹਨੇ ਇਹਨੂੰ ਬੁਲਾਇਆ ਤੇ ਕਹਿੰਦਾ ਪੁੱਤਰ ਤੂੰ ਹੁਣ ਮੇਰੇ ਤੋਂ ਬਾਅਦ ਮੇਰੇ ਇਸ ਸ਼ਾਸਨ ਕਰਨ ਵਾਲੇ ਤਖ਼ਤ ਦੇ ਉੱਤੇ ਬਹਿਣਾ।
ते तीन मुख काम मैं तेनू दस चलिया है। जे तू शांति दे नाल राज करना है तो यह तीन मुख काम तू पहल दे आधार ते करे, नहीं तो तू राज कर सकेगा सकेगा नहीं। तो उहदे विच जिहड़ा खतरनाक काम इहदे विच सामने आया ना वह यह है भी एक नू मौत दे घाट उतारना सी, ਉਹ ਭੱਜ ਕੇ ਜਾ ਕੇ ਤੇ ਉਹਨੇ ਜਗਵੇਦੀ ਦੇ ਸਿੰਘਾਂ ਨੂੰ ਫੜ ਲਿਆ ਤੇ ਨਿਯਮ ਇਹ ਕਹਿੰਦਾ ਸੀ ਵੀ ਜਿਹੜਾ ਜਗਵੇਦੀ ਦੇ ਸਿੰਘਾਂ ਨੂੰ ਫੜ ਲਵੇ ਉਹਨੂੰ ਫਿਰ ਕਤਲ ਕੀਤਾ ਜਾ ਸਕਦਾ, ਨਿਯਮ ਇਹ ਸੀ ਵੀ ਉਹਨੂੰ ਫਿਰ ਬਖਸ਼ਣਾ ਪੈਣਾ, ਉਹਨੂੰ ਛੱਡਣਾ ਪੈਣਾ, ਤੁਸੀਂ ਉਹਨੂੰ ਉੱਥੇ ਮਾਰ ਸਕਦੇ ਉੱਥੇ ਮਾਰ ਨਹੀਂ ਸਕਦੇ। ਤੇ ਬਾਦਸ਼ਾਹ ਨੂੰ ਆ ਕੇ ਦੱਸਿਆ ਗਿਆ ਸੁਲੇਮਾਨ ਨੂੰ, ਜਿਹੜਾ ਇਹ ਕਹਿੰਦਾ ਆਪਣੇ ਪਿਤਾ ਦੇ ਉਪਦੇਸ਼ ਨੂੰ ਸੁਣ ਤੇ ਆਪਣੀ ਮਾਂ ਦੀ ਤਾਲੀਮ ਨੂੰ ਨਾ ਛੱਡੀ, ਉਹਨੂੰ ਦੱਸਿਆ ਗਿਆ ਆ ਕੇ ਵੀ ਬਾਦਸ਼ਾਹ ਵੀ ਬਾਕੀ ਤਾਂ ਦੋਨੇ ਕੰਮ ਜਿਹੜੇ ਤੂੰ ਕਹੇ ਸੀ ਪੂਰੇ ਕਰ ਰਹੇ ਆ ਪਰ ਆਹ ਅੜ ਗਿਆ ਜੀ ਉਹ ਕੰਮ। ਕਹਿੰਦੇ ਕਿਉਂ? ਕਹਿੰਦੇ ਉਹਨੇ ਫੜ ਲਏ ਜਗਵੇਦੀ ਦੇ ਸਿੰਘ ਤੇ ਉਹਨੂੰ ਹੁਣ ਮਾਰਿਆ ਜਾ ਸਕਦਾ, ਵਿਵਸਥਾ ਦੇ ਕਾਨੂੰਨ ਦੇ ਮੁਤਾਬਕ ਆਪਾਂ ਉਹਨੂੰ ਮਾਰ ਸਕਦੇ ਨਹੀਂ ਤੇ ਕੀ ਕਰੀਏ। ਤੇ ਕਿਉਂਕਿ ਬੁੱਧੀ ਦਾ ਬਾਦਸ਼ਾਹ ਸੀ ਨਾ, ਬੁੱਧ ਮੰਗੀ ਸੀ ਪਰਮੇਸ਼ੁਰ ਤੋਂ, ਕਹਿੰਦਾ ਸੀ ਵੀ ਮੈਨੂੰ ਤੂੰ ਬੁੱਧ ਤੇ ਗਿਆਨ ਦੇ ਤਾਂ ਕਿ ਮੈਂ ਸਹੀ ਸ਼ਾਸਨ ਕਰ ਸਕਾਂ। ਔਰ ਇਹਨੂੰ ਪਤਾ ਸੀ ਇਸ ਤੋਂ ਬਿਨਾਂ ਭਾਵੇਂ ਮੇਰੇ ਕੋਲ ਜਿੰਨਾ ਮਰਜ਼ੀ ਬਾਪ ਦੀ ਜਾਇਦਾਦ ਹੋਵੇ, ਜਿੰਨਾ ਮਰਜ਼ੀ ਰੁਪਈਆ ਹੋਵੇ, ਮੈਂ ਇਹ ਕਰ ਸਕਦਾ ਨਹੀਂ। ਕਿਸੇ ਨੇ ਬੜੀ ਵਧੀਆ ਮਿਸਾਲ ਦਿੱਤੀ ਆ ਵੀ ਦੁਬਈ ਦੇ ਸ਼ੇਖ ਦੇ ਨਾਲ ਕਿਸੇ ਨੇ ਗੱਲ ਕੀਤੀ ਤੇ ਕਹਿੰਦੇ ਵੀ ਤੁਸੀਂ ਗੱਦੀਆਂ ਚਾਰਦੇ ਅੱਜ ਮਤਲਬ ਸੋਨੇ ਦੀਆਂ ਕਾਰਾਂ ਦੇ ਵਿੱਚ ਬਹਿੰਦੇ ਹੋ, ਸੋਨੇ ਦੇ ਪਲੇਨ ਤੱਕ ਤੁਸੀਂ ਬਣਾ ਲਏ, ਐਸ਼ੋ ਆਰਾਮ ਦੀ ਜ਼ਿੰਦਗੀ ਜੀਂਦੇ ਹੋ ਅਤੇ ਤੁਸੀਂ ਐਡਾ ਸੰਘਰਸ਼ ਕਰਕੇ ਇੱਥੇ ਤੱਕ ਆਏ ਹੋ ਅਤੇ ਉਮੀਦ ਕੀਤੀ ਜਾ ਸਕਦੀ ਹੈ ਹੁਣ ਤੁਹਾਡੇ ਜਿਹੜੇ ਨਿਆਣੇ ਉਹ ਤਾਂ ਫਿਰ ਚੰਦ 'ਤੇ ਪਹੁੰਚਣਗੇ। ਉਹ ਕਹਿੰਦਾ ਨਹੀਂ ਉਹ ਦੁਬਾਰਾ ਫਿਰ ਗੱਦੀਆਂ 'ਤੇ ਆਉਣਾ। ਕੀ ਹੋਣਾ ਭਲਾ? ਅਸੀਂ ਤਾਂ ਗੱਦੀਆਂ ਤੋਂ ਗੱਡੀਆਂ 'ਤੇ ਆ ਗਏ ਪਰ ਸਾਡੀਆਂ ਜਿਹੜੀਆਂ ਔਲਾਦਾਂ ਇਹਨਾਂ ਨੇ ਦੁਬਾਰਾ ਕੀ ਹੋਣਾ ਭਲਾ? ਇਹਨਾਂ ਨੇ ਫਿਰ ਦੁਬਾਰਾ ਗੱਦੀਆਂ 'ਤੇ ਆਉਣਾ ਕਿਉਂਕਿ ਅਸੀਂ ਸੰਘਰਸ਼ ਕਰਕੇ ਪਹੁੰਚੇ ਹਾਂ ਅਤੇ ਸਾਨੂੰ ਉਹਦੀ ਕਦਰ ਆ। ਇਹਨਾਂ ਨੂੰ ਥਾਲੀ ਦੇ ਵਿੱਚ ਮਿਲਿਆ ਹੈ ਇਸ ਕਰਕੇ ਇਹਨਾਂ ਨੂੰ ਕਦਰ ਹੋਣੀ ਨਹੀਂ। ਅਤੇ ਬਾਦਸ਼ਾਹ ਕਹਿੰਦਾ ਵੀ ਅੱਛਾ ਜਗਵੇਦੀ ਦੇ ਸਿੰਘਾਂ ਨੂੰ ਫੜ ਲਿਆ ਅਤੇ ਕੁਛ ਬੋਲਿਆ ਵੀ? ਉਹ ਕਹਿੰਦੇ ਹਾਂਜੀ ਬੋਲਿਆ। ਕਹਿੰਦੇ ਕੀ ਬੋਲਿਆ? ਕਹਿੰਦੇ ਉਹ ਕਹਿੰਦਾ ਵੀ ਜੇ ਤੁਸੀਂ ਮੈਨੂੰ ਕਤਲ ਕਰਨਾ ਨਾ ਤਾਂ ਇੱਥੇ ਹੀ ਕਰੋ। ਅਤੇ ਬਾਦਸ਼ਾਹ ਕਹਿੰਦਾ ਟਾਈਮ ਨਾ ਲਾਓ, ਜਾ ਕੇ ਉਹਦਾ ਕਤਲ ਕਰ ਦਿਓ। ਕਹਿੰਦੇ ਬਾਦਸ਼ਾਹ ਜਗਵੇਦੀ ਦੇ ਸਿੰਘਾਂ ਨੂੰ ਫੜਿਆ ਹੋਇਆ ਉਹਨੇ? ਕਹਿੰਦਾ ਜਗਵੇਦੀ ਦੇ ਸਿੰਘਾਂ ਨੂੰ ਫੜਨ ਦਾ ਕਾਨੂੰਨ ਆ ਵੀ ਜੇ ਕੋਈ ਜਗਵੇਦੀ ਦੇ ਸਿੰਘ ਨੂੰ ਫੜ ਲਵੇ ਤਾਂ ਉਹਨੂੰ ਮਾਰਿਆ ਨਹੀਂ ਜਾ ਸਕਦਾ, ਪਰ ਇਹ ਕਾਨੂੰਨ ਨੀਗਾ ਵੀ ਅਗਰ ਮੌਤ ਮੰਗੇ ਤਾਂ ਦੇਣੀ ਨੀਗੀ। ਤੇ ਬਾਈਬਲ ਦੇ ਵਿੱਚ ਉਹ ਪਹਿਲਾ ਸ਼ਖਸ ਸੀਗਾ ਜਿਹਨੂੰ ਉਸ ਜਗ੍ਹਾ ਦੇ ਉੱਤੇ ਕਤਲ ਕੀਤਾ ਗਿਆ ਜਿੱਥੇ ਕਤਲ ਕਰਨਾ ਬਣਦਾ ਨਹੀਂ ਸੀ। ਕਿਉਂ ਭਲਾ? ਕਿਉਂਕਿ ਉਹਨੇ ਉਸ ਮੌਤ ਦਾ ਚੁਣਾਓ ਆਪ ਕੀਤਾ। ਇਹ ਉਹ ਲੜਕਾ ਜਿਹੜਾ ਅੱਜ ਸਿੱਖਿਆ ਦੀ ਗੱਲ ਕਰ ਰਿਹਾ ਨਾ, ਆਪਣੇ ਪਿਓ ਦੇ ਉਪਦੇਸ਼ ਨੂੰ ਸੁਣ ਤੇ ਆਪਣੀ ਮਾਂ ਦੀ ਤਾਲੀਮ ਨੂੰ ਨਾ ਛੱਡੀ, ਇਹ ਐਵੇਂ ਨਹੀਂ ਕਹਿ ਰਿਹਾ। ਇਹ ਬੰਦੇ ਨੇ ਉਸ ਗੱਲ ਨੂੰ ਆਪਣੇ ਜੀਵਨ ਦੇ ਵਿੱਚ ਅਪਣਾ ਕੇ ਉਸ ਚੀਜ਼ ਦਾ ਫਿਰ ਫਲ ਵੇਖਿਆ, ਉਹਦਾ ਨਤੀਜਾ ਇਸ ਬੰਦੇ ਨੇ ਪੂਰਾ ਹੁੰਦਿਆਂ ਹੋਇਆ ਵੇਖਿਆ, ਤਾਂ ਕਰਕੇ ਕਹਿ ਰਿਹਾ। ਅਸੀਂ ਸਾਡੀ ਪ੍ਰੋਬਲਮ ਕੀ ਆ? ਅਸੀਂ ਉਹਦੇ ਵਿੱਚ ਚੱਲਣ ਚੁੱਲਣ ਜੋਗੇ ਤਾਂ ਹੁੰਦੇ ਨਹੀਂ, ਅਸੀਂ ਉਹ ਕਰਨ ਜੋਗੇ ਤਾਂ ਹੁੰਦੇ ਨਹੀਂ ਅਤੇ ਅਸੀਂ ਅਕਲ ਵੰਡਣੀ ਹੈ ਵੀ ਜਿੰਨੀ ਵੱਧ ਤੋਂ ਵੱਧ ਇਨਸਾਨ ਦੀ ਮਜਬੂਰੀ ਇਹ ਅਕਲ ਲੈਂਦਾ ਨਹੀਂ, ਇਹ ਅਕਲ ਇਹ ਤਾਂ ਆਟੋਮੈਟਿਕ ਹੀ ਆ ਵੀ ਮੇਰੇ ਭਾਂਡੇ ਦੇ ਵਿੱਚ ਇੰਨਾ ਪਾਣੀ ਆ, ਜੇ ਮੈਂ ਉਹ ਦੇਈ ਗਿਆ ਤਾਂ ਭਾਂਡਾ, ਅਤੇ ਜੇ ਮੇਰੇ ਭਾਂਡੇ 'ਚ ਇੰਨਾ ਪਾਣੀ ਹੈਗਾ ਤਾਂ ਭਾਂਡਾ ਇੰਨਾ, ਅਤੇ ਜੇ ਮੈਂ ਲਿਆ ਤਾਂ ਭਾਂਡਾ ਭਰ ਜਾਊਗਾ। ਸਾਡਾ ਆਪਣਾ ਸਕਾ ਮਾਮਾ ਸੀਗਾ ਅਤੇ ਉਹਨੂੰ ਜਦੋਂ ਵੀ ਕਿਸੇ ਨੇ ਗੱਲ ਕਰਨੀ ਨਾ, ਉਹਨੇ ਕਹਿਣਾ ਓਏ ਤੂੰ ਮੈਨੂੰ ਅਕਲ ਸਿਖਾਉਂਦਾ, ਮੈਂ ਤਾਂ ਅਕਲਾਂ ਵੰਡਦਾ। ਅਤੇ ਉਹ ਅਕਲਾਂ ਵੰਡਦੇ ਨੇ ਉਹਨੇ ਆਪਣਾ ਜੀਵਨ ਹੀ ਬਰਬਾਦ ਕਰ ਲਿਆ ਅਤੇ ਬਾਹਰ ਵੀ ਚਲੇ ਗਏ ਅਤੇ ਬਾਹਰੋਂ ਇੱਕ ਵਾਰੀ ਬਾਹਰ ਵੀ ਬਾਅਦ 9 ਸਾਲ ਆਇਆ ਹੀ ਨਹੀਂ ਫਿਰ। ਅਤੇ ਸਾਡੇ ਨਾਨਾ ਜੀ ਬਜ਼ੁਰਗ ਹੋ ਗਏ ਅਤੇ ਉੱਥੋਂ ਇੱਕ ਮੁੰਡਾ ਆਇਆ ਅਤੇ ਉਹਨੂੰ ਕਹਿੰਦੇ ਯਾਰ ਉਹਨੂੰ ਕਹੀਓ ਵੀ ਆ ਕੇ ਸਾਨੂੰ ਵੀ ਮੇਰੇ ਮੁੜ ਜਾਵੇ, ਹੁਣ ਸਾਡੇ ਦੁਨੀਆ ਤੋਂ ਕੂਚ ਕਰਨ ਦਾ ਵੇਲਾ ਆ ਗਿਆ, ਸਾਡੀਆਂ ਅੱਖਾਂ ਤਰਸ ਗਈਆਂ ਤੈਨੂੰ ਵੇਖਣ ਨੂੰ, ਵੀ ਉਹਨੂੰ ਕੋਈ ਮੱਤ ਦਿਓ, ਕੋਈ ਅਕਲ ਦਿਓ। ਉਹ ਕਹਿੰਦੇ ਤੁਹਾਡਾ ਮੁੰਡਾ ਤਾਂ ਆਪ ਅਕਲਾਂ ਵੰਡਦਾ।
ਤੇ ਨਾਨਾ ਜੀ ਕਹਿੰਦੇ ਇਹ ਤੇ ਮੁਸੀਬਤ ਵਾਲੀ ਗੱਲ ਹੋ ਗਈ, ਅਕਲ ਵੰਡਦੇ ਵੰਡਦੇ ਉਹਦੀ ਆਪਣੀ ਖਤਮ ਹੋ ਗਈ। ਸੋ ਇੰਨੀ ਨਾ ਵੰਡ ਦਿਓ ਵੀ ਆਪਣੀ ਆਪਣੀ ਰਵੇ ਨਾ, ਆਪਣੇ ਜੋਗੀ ਤੇ ਰੱਖੋ ਨਾ। ਜੇ ਆਪਣੇ ਕੋਲ ਹੋਊਗੀ ਤੇ ਫਿਰ ਲਿਖਿਆ ਵਚਨ ਦੇ ਵਿੱਚ ਜਿਸਕੇ ਪਾਸ ਹੈ ਉਸੇ ਔਰ, ਤੇ ਜਿਹਨੇ ਆਪਣੀ ਸਾਰੀ ਵੰਡ ਦਿੱਤੀ ਤੇ ਉਹ ਤੇ ਫਿਰ ਗਿਆ ਖਾਲੀ ਹੋ ਗਿਆ, ਤੇ ਫਿਰ ਉਹਨੂੰ ਹੋਰ ਮਿਲਣੀ ਮਿਲਣੀ ਨਹੀਂ। ਤੇ ਪਿਤਾ ਦੇ ਉਪਦੇਸ਼ ਨੂੰ ਸੁਣ ਤੇ ਮਾਂ ਦੀ ਤਲੀਮ ਨੂੰ ਨਾ ਛੱਡੀ। ਤੇ ਅਗਲੀ ਗੱਲ ਜਿਹੜੀ ਹੀਰੋ ਲਾਈਨ ਆ ਉਹ ਇਹ ਆ ਲਿਖਿਆ, ਇਹ ਤੇਰੇ ਸਿਰ ਨੂੰ ਸਿਹਾਰਨ ਵਾਲਾ ਸਿਹਰਾ ਤੇ ਤੇਰੇ ਗਲੇ ਦੀ ਸ਼ੋਭਾ ਯਾਨੀ ਕਿ ਕੈਂਠਾ ਹੋਵੇ। ਤੇ ਹੁਣ ਇਹ ਫਰਜ਼ ਕਿਹਨਾਂ ਦਾ ਆ ਗਿਆ ਭਲਾ, ਬੱਚੇ ਦੇ ਫਿਊਚਰ ਨੂੰ ਬਣਾਉਣ ਦੀ ਪੂਰੀ ਜ਼ਿੰਮੇਵਾਰੀ ਕਿਹਦੇ ਉੱਤੇ ਆ ਗਈ ਭਲਾ? ਮਾਂ ਬਾਪ ਦੇ ਉੱਤੇ। ਤੇ ਇਹ ਹੁਣ ਕੁਦਰਤੀ ਫੈਸਲਾ ਕਰੇਗੀ ਵੀ ਆਉਣ ਵਾਲੇ ਸਮੇਂ ਦੇ ਵਿੱਚ ਇਹ ਜਿਹੜੇ ਮਾਂ ਬਾਪ ਹੈਗੇ ਇਹਨਾਂ ਦਾ ਬਣਦਾ ਕੀ ਹੈ। ਕਿਉਂਕਿ ਇਹਨਾਂ ਨੇ ਸਾਰਾ ਟਾਈਮ ਦਿੱਤਾ ਹੈ ਇਹਨੂੰ, ਤੇ ਮੈਂ ਪਹਿਲਾਂ ਦੱਸਿਆ ਵੀ ਉਹਨਾਂ ਨੇ ਕਲੱਬਾਂ ਨੂੰ ਦਿੱਤਾ ਸੀ ਟਾਈਮ, ਤੇ ਫਿਰ ਔਲਾਦ ਵੱਡੀ ਹੋਈ ਤੇ ਉਹਨੇ ਵੀ ਕਿਹਨੂੰ ਦਿੱਤਾ? ਕਲੱਬਾਂ ਨੂੰ। ਤੇ ਅੱਜ ਇਹਦੀ ਵਜ੍ਹਾ ਕਰਕੇ ਮਾਂ ਪਿਓ ਦੇ ਕੋਲ ਇਹਨਾਂ ਦੇ ਲਈ ਟਾਈਮ ਤੇ ਸਮਾਂ ਆਉਂਦਾ ਆ। ਫਿਰ ਜੇ ਅੱਜ ਇਹਦੀ ਵਜ੍ਹਾ ਕਰਕੇ ਸਾਡੇ ਕੋਲ ਬੱਚਿਆਂ ਦੇ ਲਈ ਟਾਈਮ ਹੈ ਨਹੀਂ, ਤੇ ਇਹ ਵਜ੍ਹਾ ਬਣਨੀ ਆ ਕਿਉਂਕਿ ਉਹ ਪੱਖਪਾਤ ਕਰਦਾ, ਇਹ ਵਜ੍ਹਾ ਬਣਨੀ ਆ ਕਿ ਉਹਨਾਂ ਨੇ ਬਾਅਦ 'ਚ ਤੁਹਾਨੂੰ ਟਾਈਮ ਦੇਣਾ। ਤੁਸੀਂ ਦੇਖ ਲਓ, ਅਗਰ ਮਸਤ ਹੁੰਦੇ ਉਹਦੇ ਉੱਤੇ, ਨਿਆਣੇ ਨੂੰ ਕਹੋ ਪਾਣੀ ਪੁੱਤ ਫੜਾਈ ਤੇ ਤੁਹਾਨੂੰ ਪਾਣੀ ਨਹੀਂ ਮਿਲਦਾ। ਹਾਲਾਂਕਿ ਪਤਾ ਵੀ ਹੈ ਵੀ ਉਹਦੇ 'ਤੇ ਜੋ ਕੁਛ ਵੀ ਚੱਲਦਾ ਉਹਨੂੰ ਰੋਕ ਕੇ ਤੇ ਦੁਬਾਰਾ ਦੇਖਿਆ ਜਾ ਸਕਦਾ, ਲੇਕਿਨ ਸੁਧਾ ਕਿੰਨੀ ਬਣੀ ਹੋਈ ਹੈ ਭਲਾ। ਇੱਕ ਤਾਂ ਅੱਗੇ ਤਾਂ ਹੁੰਦਾ ਦੂਰਦਰਸ਼ਨ ਕੇਂਦਰ ਤੋਂ ਦੂਰਦਰਸ਼ਨ ਪ੍ਰੋਗਰਾਮ ਚੱਲ ਦਿੰਦੇ ਆ, ਤੇ ਜੇ ਨਿਕਲ ਗਿਆ ਤੇ ਫਿਰ ਪਤਾ ਨਹੀਂ ਦੁਬਾਰਾ ਰੀਪਲੇ ਹੋਣਾ ਆ ਕਿ, ਤੇ ਹੁਣ ਤੇ ਪਤਾ ਹੈ ਵੀ ਇਹ ਜਿਹੜਾ ਚੱਲਣ ਡਿਆ ਨਾ ਇਹਨੂੰ ਅਸੀਂ ਦੁਬਾਰਾ ਵੀ ਵੇਖ ਸਕਦੇ ਹਾਂ, ਬਾਵਜੂਦ ਇਹਦੇ ਵੀ ਅਗਲਾ ਬੱਚਾ ਅੱਗੇ ਟੁੱਟ ਕੇ ਪੈਂਦਾ ਹੈ। ਹਾਂਜੀ, ਸਵਾਦ ਖਰਾਬ ਹੁੰਦਾ ਉਹ ਮਸਾਂ ਤੇ ਉਹਦੀ ਨਜ਼ਰ ਵਿਚਾਰੇ ਟਿਕੀ। ਅੱਛਾ ਆ ਗਿਆ ਸਿੱਧੂ ਮੂਸੇਵਾਲਾ, ਹੁਣ ਚੱਕੀ ਇਹਨੇ ਗੰਨ ਤੇ ਹੁਣ ਇਹਨੇ ਚਲਾਉਣੀ ਵੀ ਹੈ, ਤੇ ਉਹਨੂੰ ਜਦ ਕਿ ਪਤਾ ਹੈ ਵੀ ਮੈਂ ਦੁਬਾਰਾ ਵੀ ਚੱਲਦੀ ਦੇਖ ਸਕਦਾ ਹਾਂ, ਪਰ ਉਹਨੇ ਉਹਨੂੰ ਛੱਡਣਾ ਸਾਰੀ ਸੁਤਾ ਉਹਦੀ ਉਹਦੇ 'ਤੇ ਆ। ਅਤੇ ਮਾਂ ਪਿਓ ਕਹਿੰਦੇ ਵੀ ਤੁਸੀਂ ਸੁਣਦੇ ਨਹੀਂ, ਅਤੇ ਇਹੋ ਤਾਂ ਗੱਲ ਤੁਸੀਂ ਵੀ ਕਰਦੇ ਹੋ ਜਦੋਂ ਬੱਚੇ ਨੂੰ ਤੁਹਾਡੀ ਲੋੜ ਹੁੰਦੀ, ਅਤੇ ਤੁਸੀਂ ਵੀ ਤਾਂ ਉਹਦੇ ਵਿੱਚ ਹੀ ਮਗਨ ਹੁੰਦੇ ਹੋ। ਹੁੰਦੇ ਹੋ ਕਿ ਨਹੀਂ ਪੂਰਾ ਟਾਈਮ? ਅਤੇ ਉਹਦੇ ਤੋਂ ਹੁਣ ਮਾਵਾਂ ਨੇ ਕੀ ਕੀਤਾ, ਉਹਨਾਂ ਨੇ ਦੇਖਿਆ ਵੀ ਅੱਛਾ ਬੱਚੇ ਨੇ ਤੰਗ ਕਰਨ ਨੂੰ ਹਟਣਾ ਨਹੀਂ, ਅਤੇ ਮਾਂ ਨੇ ਆਪਣਾ ਫਰਜ਼ ਪੂਰਾ ਕੀਤਾ, ਇੱਕ ਆਪ ਰੱਖਿਆ ਅਤੇ ਇੱਕ ਬੱਚੇ ਨੂੰ ਵੀ ਦੇ ਦਿੱਤਾ, ਲੈ ਪੁੱਤ ਤੂੰ ਵੀ ਖੇਡ। ਅਤੇ ਹੁਣ ਮਾਂ ਨੂੰ ਟਿਕਟੋਕ ਦਾ ਉਨਾ ਗਿਆਨ ਨਹੀਂ ਗਾ ਜਿੰਨਾ 2 ਸਾਲ ਦਾ ਬੱਚਾ ਸਿੱਖ ਗਿਆ, ਅਤੇ ਉਹਦੇ ਤੋਂ ਸਿੱਖ ਕੇ ਫਿਰ ਉਹ ਹਰਕਤਾਂ ਕਰਦੇ ਆ ਜਿਹੜੀਆਂ ਕਰਨ ਵਾਲੀਆਂ ਆ। ਸਾਡਾ ਹੀ ਦੇਖਣ ਡਿਆ ਸੀ ਪਰਸੋਂ ਚੌਥ, ਪਤਾ ਨਹੀਂ ਕਹਿੰਦਾ ਯਤੀ ਸਤੀ, ਅਸੀਂ ਕਿਹਾ ਵੀ ਉਹ ਇਹ ਕੀ ਹੋ ਗਿਆ ਵੀ ਇਹਨੂੰ, ਇਹ ਕਿਹੜੀਆਂ ਯਤੀਆਂ ਸਤੀਆਂ ਦੇ ਵਿੱਚ ਪੈ ਗਿਆ ਹੈ। ਬਾਅਦ 'ਚ ਉਹਨੇ ਥੋੜ੍ਹਾ ਜਿਹਾ ਹੋਰ ਵੱਡਾ ਹੋ ਕਹਿਣਾ ਮਾਤਾ ਤੂੰ ਵੀ ਹਟੀ ਹੈਂ, ਕਿਉਂ ਭਲਾ? ਅਸੀਂ ਸਿਰਫ ਆਪਣਾ ਸ਼ੌਕ ਪੂਰਾ ਕਰਨ ਦੇ ਲਈ ਇੱਕ ਬਰਬਾਦ ਕਰਨ ਵਾਲੀ ਸ਼ੈ ਉਹਦੇ ਹੱਥ ਦੇ ਵਿੱਚ ਵੀ ਦੇ ਦਿੱਤੀ, ਅਤੇ ਹੁਣ ਆਉਣ ਵਾਲੇ ਸਮੇਂ ਦੇ ਵਿੱਚ 5 ਸਾਲ ਦੇ ਬੱਚੇ ਨੂੰ 3 ਨੰਬਰ ਦੀ ਐਨਕ ਲੱਗੀ ਹੋਇਆ ਕਰਨੀ, ਕਿੰਨੀ ਭਲਾ 3 ਨੰਬਰ ਦੀ ਐਨਕ ਲੱਗੀ ਹੋਇਆ ਕਰਨੀ, ਅਤੇ ਉਹਦੇ ਅੰਨੇ ਹੋਣ ਦੀ ਵਜ੍ਹਾ ਇਹ ਮਾਂ ਹੀ ਹੋਵੇਗੀ। ਅਤੇ ਬੱਚਾ ਇਸ ਵਚਨ ਨੂੰ ਮੰਨੂਗਾ ਕਿੱਦਾਂ ਵੀ ਤੂੰ ਆਪਣੀ ਮਾਂ ਦੀ ਤਲੀਮ ਨੂੰ ਨਾ ਛੱਡੀ? ਅਗਲਾ ਸਵਾਲ ਕਰੂਗਾ ਮਾਂ ਨੇ ਮੈਨੂੰ ਤਲੀਮ ਦਿੱਤੀ ਆਹ ਸੀ, ਬੱਚਾ ਸਵਾਲ। ਅਸੀਂ ਜੇ ਉਹਨੂੰ ਬਾਈਬਲ ਦੀ ਵੀ ਬਾਅਦ 'ਚ ਤਾਂ ਇਹੀ ਹੁੰਦਾ ਨਾ ਜਦੋਂ ਵਿਗੜ ਗਏ ਉਦੋਂ ਸਾਡੇ ਕੋਈ ਹੋਣਾ, ਫਿਰ ਪਾਤਸ਼ਾਹ ਪ੍ਰਾਰਥਨਾ ਕਰ ਦਿਓ, ਬੱਚਾ ਤਾਂ ਸੁਣਦਾ ਹੀ ਨਹੀਂ, ਬੱਚਾ ਤਾਂ ਸਾਡੀ ਮੰਨਦਾ ਹੀ ਨਹੀਂ, ਉਹ ਤਾਂ ਗਲਤ ਦਿਸ਼ਾ 'ਤੇ ਹੋ ਗਿਆ, ਹੁਣ ਤਾਂ ਤੁਹਾਡੀ ਪ੍ਰਾਰਥਨਾ ਹੀ ਆ ਜਿਹੜੀ ਕੁਛ ਕਰ ਸਕਦੀ ਹੈ।
फोन लै के देने वेले प्रार्थना करा के लगाई सी, पुछया सी भी मैं दे देवा फोन कि ना दे देवा। तो उहदे ते किते पास्टर कह भी दिंदा ना, पास्टर जी तुसीं कहिंदे परेशान ने, असीं अपनी कमाई दा लिआंदा, तुहानूं वी तकलीफ। असीं तुहाडे कोल पैसे थोड़ी मंगे, कमाउने आ, शौक पूरे करने आ, बच्चा मंगदा ते लिआ के दे दित्ता है ना। तो फिर पास्टर ने तो यही कहना, आहो तुसीं अपनी कमाई दा लिआ के दित्ता सी, हुण अपनी कमाई नाल अखां वी ठीक करा लो। हुण गल ही कहने नज़र जा रही है तो प्रार्थना करो, अन्ना होण तो की होवे भला, अन्ना होण तो, अन्ना होण दे राह दे उत्ते पावे तू, तो अन्ना होण तो बचाउण दे लई प्रार्थना करे पास्टर। तो याद रखो मैं बार बार कहना, वह किसी का पक्षपात करता, तो पास्टर दे लई उहने लिख के देता इहो जिहे दे लई, फिर प्रार्थना ना करी, की ना करी इहो जिहे दे लई, फिर तू प्रार्थना जे तू की, मैं तेरे भी दुआले होवांगा। तो फिर पास्टर तो वचन पूरा करूंगा ना अपने जीवन दे विच, कि नहीं जदों इन्हों ने सुन दा वेला सी, जदों इन्हों ने खुदा दी नहीं सुनी, तो हुण मैं खुदा दा दास हां, इस करके मैं भी इन्हों दी हुण सुननी। तो फिर अगले साफ ही मना कर देंदे आ भी सॉरी, मेरे कोल तुहाडे लई प्रार्थना दे लई भी वक्त नहीं सी, क्योंकि जदों वक्त सी कि तुसी प्रभु नाल जोड़दे हो तो तुहाडे कोल भी वक्त। हुण इही पुछीदा आए ने गे, ओह काम पै गया सी, ओह आ हो गया सी, ओह ये हो, चलो किते किते काम पै भी सकदा, कोई वड्डी गल नहीं। असीं इह नहीं कहिंदे कि कंट्रियां इदां दियां, पर इह नहीं भी तुहानूं काम ही पिया रहे। ये कोई बहाना कि तुहानूं काम ही पिया रहे, ते जे इदां दी गल है ते फिर जदों काम तुहानूं पिया रहना है, तो फिर जो तुहानूं काम पैना ना उहदे नाल, ते उहने भी फिर तुहाडे काम आउणा। ते बाद कई फिर समसून दी उदाहरण देंदे, नहीं नहीं कहिंदे समसून कुराहे पिया सी, पर एंड ते फिर भी रब ने सुन लई सी उहदी, उहने कहा सी यार रब्बा एक वारी जोर दे दे, ते रब ने फिर उहनूं जोर दे दित्ता सी। पर याद रखियो उहदा आखरी जोर ही सी, बाद च समसून धरती उत्ते रहा रहा नहीं। जे तो तुसीं इदां दा जोर मंगना फिर तो तुहाडी मर्जी है, ते जे नहीं ते फिर याद रखने वाली इक्को गल जिहनूं असीं सुण के ते प्रार्थना करांगे, हे मेरे पुत्तर अपने प्यो दे उपदेश नूं, इस तों पहलां कि पुत्तर नूं कहीए तूं अपने प्यो दे उपदेश नूं सुण, ते वचन कहिंदा हे पिताओ, पहलां तुसीं परमेश्वर दे वचन नूं जे तुसी सुन के चलोगे। अब्राहम ने सुनिया ते इसहाक पैदा होया, ते जे अब्राहम चलदा सी ते इसहाक चलिया, जे इसहाक चलिया ते इसहाक दा बेटा फिर यकूब भी। ते उसे तरह जे असी चाहुंदे आ साडी औलाद चले, ते फिर जरूरी की है पहलां असी परमेश्वर दे नाल चलीए, ते फिर उहदा वायदा आया जे तू मेरे नाल चले मेरे हुक्मां विच रवे, ते मैं तीजी चौथी पीढ़ी ते की मैं सत्तवां पीढ़ियां तक तेरे उत्ते अपनी दया नूं बनाई रखांगा। ते जे तू कराहे पवेंगा ते फिर मैं तेरी जिहड़ियां गलतियां दियां सजावां भी है ना, ओह भी तेरी तीजी चौथी पीढ़ी तक बरकरार रखांगा। अपनी अखां नूं बंद करदे आं, सिरां झुकांदे आं, भाई दानिश नाल मिल के प्रार्थना। हालेलुया हालेलुया मेहरबान स्वर्गी खुदावंद तुहाडा धन्नवाद करदे हाँ अज दी शाम दे लई पिता परमेश्वर, इस घर विच असीं सब इकट्ठे होए हाँ खुदावंद हालेलुया, तेरे पाक और पवित्र वचना नूं असीं सुणिया है खुदावंद हालेलुया, कि बच्चे दी परवरिश सानूं किदां करनी चाहीदी आ तेरे कलाम दे द्वारा खुदावंद हालेलुया। असीं ब्लैस होए हाँ और दुआ करदे उस बच्चे लई जिसका जन्मदिन है खुदावंद हालेलुया, उसनूं तेरे पाक हत्थां भी दिंदे आ, कद बुद्ध ज्ञान दे विच वड्डा होवे और खुदावन तेरा वचन भी उस तरह उहदे विच वधदा जाए खुदावन, उहदे मम्मी पापा लई पूरी फैमिली लई खुदावन दुआ करदा पिता परमेश्वर, पूरे घराने नूं तेरे हत्थ विच दिंदा खुदावन, सुणा सुणिया होया कलाम साडियां जिंदगियां विच काम करे खुदावन, मैं दुआ करदा हाँ खुदावन साडे खादम दे लई पिता परमेश्वर, ओ यीशु तेरे हत्थ विच दिंदे, होर भी खुदावन
तेरे कलाम दे द्वारा असी खुदावंद पिता परमेश्वर अगे वधदे जाइए और खुदा दुआ करदा एक बार फिर इस परिवार नू पूरी कलीसिया नू तेरे हाथ विच दिंदा तेरा हाथ साडे ते बणिया रहे यीशु दे पाक नाम च मंगदे हां आमीन। हुण साडे खुदावंद यीशु मसीह दा फिर खुदा दी मोहब्बत पाक रूह दी संगत हुण तो लैके हमेशा तक ओदे तमाम लोकां दे नाल बणी रहे आमीन।